ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਤੁਹਾਡਾ ਨਾਂ ਕੀ ਹੈ ਜੀ? ਮੇਰਾ ਨਾਮ ਅਵਤਾਰ ਸਿੰਘ ਲੌਟ ਹੈ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ ਲੱਦਾ ਸਿੰਘ ਦੀ ਪਟੋਰੀ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਇਆ 1947 ਵਿੱਚ। ਓਕੇ, ਤੇ ਤੁਹਾਡਾ ਕੈਨੇਡਾ ਆਉਣ ਦਾ ਡਿਸੀਜਨ ਕਦੋਂ ਤੇ ਕਿਸ ਤਰ੍ਹਾਂ ਬਣਿਆ? ਮੈਂ ਆਪਣੇ ਜੀ ਮੇਰਾ ਜਿਹੜਾ ਡਿਸੀਜਨ ਬਣਿਆ ਇਹ ਮਾਪਿਆਂ ਨੇ ਬਣਾਇਆ, ਮੈਂ ਨਹੀਂ ਕੀਤਾ, ਮੈਂ ਨਹੀਂ ਬਣਾਇਆ। ਮੈਂ ਉਦੋਂ ਦਿੱਲੀ ਰਹਿੰਦਾ ਸੀ, ਮੈਂ 9 ਸਾਲ ਹੋ ਗਏ ਮੈਨੂੰ ਦਿੱਲੀ ਰਹਿੰਦੇ ਨੂੰ। ਮੈਂ ਦਿੱਲੀ 9 ਸਾਲ ਕੰਮ ਕੀਤਾ। ਓਕੇ। ਅਤੇ ਉੱਥੋਂ ਫਿਰ ਮੈਂ ਰਾਂਚੀ ਗਿਆ ਤਾਂ ਰਾਂਚੀ ਤੋਂ ਫਿਰ ਮੇਰੇ ਫਾਦਰ ਸਾਹਿਬ ਦੀ ਚਿੱਠੀ ਗਈ ਵੀ ਜੇ ਤੂੰ ਬਾਹਰ ਨੂੰ ਜਾਣਾ ਚਾਹੁੰਦਾ ਹੈ ਤਾਂ ਫਿਰ ਕਿੱਦਾਂ। ਮੈਂ ਫਿਰ ਆਪਣੇ ਮਨ ਸੋਚਿਆ, ਮੈਂ ਕਿਹਾ ਵੀ ਇੱਥੇ ਮੈਂ ਤੁਰਿਆ ਫਿਰਦਾ, ਮੈਂ ਕਿਹਾ ਜਰੂਰ ਅਜੇ ਤੁਸੀਂ ਭੇਜਣਾ ਹੈ ਭੇਜ ਦਿਓ, ਮੈਂ ਜਾਣ ਨੂੰ ਰਹਿਣਾ। ਤੇ ਤੁਹਾਡੇ ਪੇਰੈਂਟਸ ਇੰਡੀਆ ਹੀ ਸੀਗੇ? ਹਾਂਜੀ, ਉਹ ਇੰਡੀਆ ਸੀ। ਓਕੇ। ਉਹ ਇਹ ਬਾਹਰ ਚੋਂ ਆਏ ਸੀ, ਪਾਕਿਸਤਾਨ ਤੋਂ। ਓਕੇ ਓਕੇ ਓਕੇ, ਠੀਕ ਹੈ ਜੀ। ਤੇ ਫਿਰ ਅੱਛਾ, ਫਿਰ ਤੁਸੀਂ ਉਸ ਟਾਈਮ ਰਾਂਚੀ ਸੀਗੇ? ਹਾਂਜੀ, ਉਸ ਟਾਈਮ ਮੈਂ ਰਾਂਚੀ ਸੀਗਾ। ਫਿਰ ਰਾਂਚੀ ਤੋਂ ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਤੂੰ ਆਪਣੇ ਦਿੱਲੀ ਆ ਜਾ ਮੁੜ ਕੇ, ਵੀ ਤੇਰੀ ਸੂਟ ਅਸੀਂ ਬੁੱਕ ਕਰਾਤੀ ਆ। ਫਿਰ ਮੈਂ ਉੱਥੋਂ ਆਇਆ, ਦਿੱਲੀ ਆਇਆ। ਦਿੱਲੀੋਂ ਫਿਰ ਮੈਂ ਆਪਣੇ ਪਿੰਡ ਗਿਆ, ਪਿੰਡੋਂ ਫਿਰ ਮੈਂ ਦੂਏ ਦਿਨ ਇੱਧਰ ਨੂੰ ਆਇਆ। ਆਪਣੇ 21 ਅਕਤੂਬਰ ਦਾ ਆਪਣੇ 9 ਵਜੇ ਮੇਰਾ ਪਲੇਨ ਇੱਥੇ ਲੱਗਾ। ਸਾਲ ਕਿਹੜਾ ਸੀਗਾ ਇਹ ਆਪਣੇ ਇਹ ਸੀਗਾ 1972। 1972। ਤੇ ਤੁਹਾਡੀ ਉਮਰ ਕਿੰਨੀ ਸੀਗੀ ਤਾਂ? ਮੈਂ ਉਦੋਂ ਆਪਣੇ ਦੇਖ ਲਓ ਮੈਂ 15 ਆਪਣੇ 24 ਸਾਲ 24 ਸਾਲ ਦਾ ਸੀ। ਓਕੇ। ਤੇ ਜੇ ਤੁਸੀਂ ਫਿਰ ਜਦੋਂ ਕੈਨੇਡਾ ਆਏ, ਤੁਸੀਂ ਲਾਈਕ ਤੁਹਾਡਾ ਇਮੀਗ੍ਰੇਸ਼ਨ ਸਟੇਟਸ ਲਾਈਕ ਕਿੱਦਾਂ ਸੀਗਾ? ਤੁਸੀਂ ਐਜ਼ ਅ ਵਿਜ਼ਿਟਰ ਆਏ ਕਿ ਪੱਕੇ ਹੋ ਕੇ ਆਏ ਸੀਗੇ? ਨਹੀਂ, ਅਸੀਂ ਵਿਜ਼ਿਟਰ ਆਏ ਸੀਗੇ। ਵਿਜ਼ਿਟਰ ਆਏ ਸੀ ਤਾਂ ਫਿਰ ਆਏ ਤਾਂ ਫਿਰ ਪੱਕੇ ਹੋਣ ਲਈ ਰਹਿਣ ਲਈ ਸੀਗੇ। ਹਾਂਜੀ ਹਾਂਜੀ। ਫਿਰ ਆਪਣੇ ਮੈਂ ਉੱਥੇ ਟੋਰਾਂਟੋ ਸੀਗਾ। ਓਕੇ, ਸਭ ਤੋਂ ਪਹਿਲਾਂ ਤੁਸੀਂ ਟੋਰਾਂਟੋ ਪਹੁੰਚੇ? ਹਾਂਜੀ, ਟੋਰਾਂਟੋ ਆਇਆ ਸੀ। ਉੱਥੇ ਫਿਰ ਮੇਰਾ ਇੱਕ ਬੰਗਾਲੀ ਸੀਗਾ, ਉਹ ਪੰਜਾਬ ਪਾਕਿਸਤਾਨ ਪੰਜਾਬ ਚੋਂ ਆਇਆ ਸੀ। ਉਹ ਪੰਜਾਬੀ ਬਹੁਤ ਸੋਹਣੀ ਇੰਗਲਿਸ਼ ਬਹੁਤ ਵਧੀਆ ਸੀ ਉਹਦੀ। ਹਾਂਜੀ, ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਹੀ ਜਾਣਦੇ ਸੀਗੇ? ਨਹੀਂ ਜੀ। ਅੱਛਾ, ਤੁਸੀਂ ਜਦੋਂ ਗਏ ਤੁਹਾਨੂੰ ਤੁਸੀਂ ਕਿਸੇ ਨੂੰ ਨਹੀਂ ਜਾਣਦੇ ਸੀ? ਨਾ, ਕਿਸੇ ਮੈਂ ਉੱਥੇ ਕਿਸੇ ਨੂੰ ਸੀ ਜਾਣਦਾ। ਓਕੇ। ਤੇ ਜਦੋਂ ਮੈਂ ਆਪਣੇ ਤੁਹਾਨੂੰ ਪਿੱਛੋਂ ਮਾੜਾ ਜਿਹਾ ਸੁਣਾਵਾਂ ਵੀ ਜਦੋਂ ਮੈਂ 에ਅਰਪੋਰਟ ਤੋਂ ਨਿਕਲਿਆ, ਜਦੋਂ ਮੈਂ 에ਅਰਪੋਰਟ ਤੋਂ ਬਾਹਰ ਆਇਆ ਤਾਂ ਫਿਰ ਬਾਹਰ ਜਿਹੜੇ ਬੰਦੇ ਬੈਠੇ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ 에ਅਰਪੋਰਟ ਤੋਂ ਬਾਹਰ ਕਿੱਥੇ ਜਾਣਾ? ਤੇ ਬਾਹਰ ਉਹ ਕਹਿੰਦੇ ਹੁਣ ਤੂੰ ਬਾਹਰ ਆ। ਹਾਂ। ਤੇ ਹੁਣ ਤੂੰ ਬਾਹਰ, ਹੁਣ ਤੇ ਕੋਈ ਗੱਲ ਨਹੀਂ ਹੈਗੀ। ਫਿਰ ਹੋਰ ਬੰਦਾ ਸੀਗਾ ਦਿੱਲੀੋਂ ਆਇਆ ਸੀ, ਉਹ ਮੈਨੂੰ ਪੁਰਾਣਾ ਜਾਣਦਾ ਸੀ। ਉਹ ਦਿੱਲੀ ਆ ਆਪਣੇ ਉਹਦਾ ਮੈਂ ਕਈ ਵਾਰ ਉਹਦਾ ਸਕੂਟਰ ਸਕਾਟ ਉਹਦਾ ਠੀਕ ਕੀਤਾ ਸੀਗਾ। ਮੈਂ ਉਹ ਆਪਣੇ ਹੈਡ ਟੈਕਨੀਕਲ ਬੰਦਾ ਆ। ਓਕੇ, ਸੋ ਉਹੀ ਤੁਹਾਨੂੰ ਉੱਥੇ ਮਿਲ ਗਿਆ ਬੰਦਾ? ਉਹ ਮੈਨੂੰ ਉੱਥੇ ਮਿਲ ਗਿਆ। ਫਿਰ ਮੈਂ ਉਹ ਮੈਨੂੰ ਪੁੱਛਣ ਲੱਗਾ, ਕਹਿੰਦਾ ਮਿਸਤਰੀ ਤੂੰ ਇੱਥੇ ਕਿੱਦਾਂ ਆਇਆ? ਮੈਂ ਕਿਹਾ ਜਿੱਦਾਂ ਤੂੰ ਆਇਆ ਇੱਥੇ ਮੈਂ ਆ। ਉਹ ਕਹਿੰਦਾ, ਮੈਂ ਕਿਹਾ ਵੀ ਤੂੰ ਹੁਣ ਤੇ ਆਪਣੇ ਮੈਨੂੰ ਕਹਿੰਦਾ ਵੀ ਤੈਨੂੰ ਲੈਣ ਕਿੰਨੇ ਆਉਣਾ? ਮੈਂ ਕਿਹਾ ਮੇਰਾ ਇੱਥੇ ਹੈ ਨਹੀਂ ਕੋਈ ਵੀ। ਹਾਂ। ਤੇ ਉਹ ਕਹਿੰਦਾ ਵੀ ਮੈਨੂੰ ਵੀ ਮੇਰੇ ਭੈਣ ਭਰੋਈਆਂ ਨੇ ਮੈਨੂੰ ਨਾ ਕਰਤੀ ਸੀ, ਮੈਂ ਇਹਦੀ ਜਵਾਬ ਰੋਕੇ ਬੋਲਦੀ ਆ। ਉਹ ਕਹਿੰਦੇ ਤੈਨੂੰ ਇਹਨੂੰ 에ਅਰਪੋਰਟ ਤੋਂ ਨਹੀਂ ਆਉਣ ਦੇਣਾ। ਕਿੱਦਾਂ ਸਮਝ ਨਹੀਂ ਲੱਗੀ, ਫਿਰ ਤੋਂ ਦੱਸਿਓ। ਉਹ ਇਹ ਭੈਣ ਭਰੋਈਆ ਉੱਥੇ ਸੀਗੇ ਤੇ ਉਹ ਕਹਿੰਦੇ ਵੀ ਉਹਨੂੰ ਵੀ ਤੈਨੂੰ ਇਹਨਾਂ ਨੇ 에ਅਰਪੋਰਟ ਤੋਂ ਨਿਕਲਣ ਦਾ, ਤੇਰੀ ਤਾਂ ਜਵਾਨ ਵੀ ਨਹੀਂ ਚੱਲਦੀ। ਤੇ ਉਹ ਫਿਰ ਆਪਣੇ ਉਹਦੀ ਇੰਗਲਿਸ਼ ਬਹੁਤ ਵਧੀਆ ਸੀਗੀ। ਤੇ ਉਹ ਜਦੋਂ ਅਸੀਂ ਫਿਰ ਬਾਹਰ ਸੀਗੇ ਤਾਂ ਫਿਰ ਉਹ ਕਹਿੰਦਾ ਵੀ ਹੁਣ ਮੈਂ ਕਹਿੰਦਾ ਆਪਾਂ ਗੁਰਦੁਆਰੇ ਨੂੰ ਚੱਲਦੇ ਆ। ਮੈਂ ਕਿਹਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਗੁਰਦੁਆਰਾ ਕਿੱਥੇ ਆ। ਕਹਿੰਦਾ ਕੋਈ ਗੱਲ ਨਹੀਂ। ਉਸ ਮੇਰੇ ਕਹਿਣਾ ਇੱਕ ਬੰਦਾ ਹੋਰ ਆਇਆ ਉੱਥੇ, ਉਹ ਆਪਣੇ ਬੰਦਿਆਂ ਨੂੰ ਲੈਣਾ। ਤਾਂ ਉਹ ਪੁੱਛਿਆ ਕਿ ਵੀ ਮੇਰੇ ਇੱਦਾਂ ਦਾ ਬੰਦੇ, ਮੇਰੀ ਭੈਣ ਸੀਗੀ ਤਾਂ 2 ਨਿਆਣੇ ਸੀ। ਜਦੋਂ ਸਾਰੀ ਸਕੀਮ ਦੀ ਅਸੀਂ ਮੈਂ ਦੱਸਿਆ ਵੀ ਉਹ ਨਿਊਯਾਰਕ ਤੋਂ ਵਾਪਸ ਚਲ ਗਿਆ। ਉਹਨਾਂ ਦੇ ਕੋਲ ਇੱਥੇ ਦਾ ਆਪਣੇ ਜਿਹੜੀ ਉਹਨਾਂ ਸਮਥਿੰਗ ਉਹਨਾਂ ਦੇ ਰਹਿਣ ਵਿੱਚ ਉਹਨਾਂ ਦੇ ਪਾਸਪੋਰਟ ਨਹੀਂ ਸੀਗਾ, ਉਹਨਾਂ ਨੇ ਉੱਥੋਂ ਮੋੜ ਦਿੱਤੇ ਆ। ਅਤੇ ਫਿਰ ਉਹ ਬੰਦਾ ਕਹਿੰਦਾ ਵੀ ਸਾਨੂੰ ਲੈਣ ਨਹੀਂ ਸੀ ਆਏ ਆ। ਉਹ ਬੰਦਾ ਕਹਿੰਦਾ ਵੀ ਮੈਂ ਲੈਣ ਆ ਸਕ, ਹੁਣ ਉਹ ਮੁੜ ਗਏ, ਹੁਣ ਤੁਸੀਂ ਮੇਰੇ ਨਾਲ ਚੱਲੋ। ਉਹ ਸਾਨੂੰ ਆਪਣੇ ਘਰ ਲੈ ਆਇਆ। ਓਕੇ, ਉਹ ਫਿਰ ਤੁਹਾਨੂੰ ਉਹ ਬੰਦਾ ਤੁਹਾਨੂੰ ਆਪਣੇ ਘਰ ਲੈ ਗਿਆ? ਆਪਣੇ ਘਰ ਲੈ ਗਿਆ। ਠੀਕ ਹੈ ਜੀ। ਘਰ ਲੈ ਕੇ ਤੇ ਦੂਜੇ ਦਿਨ ਅਸੀਂ ਤਾਂ ਬਾਹਰ ਤੁਰੇ ਜਾਂਦੇ ਸੀ। ਉਹ ਬੰਦਾ ਵੀ ਸਾਡੇ ਨਾਲ ਤਾਂ ਉਹ ਕਹਿੰਦਾ ਚਲੋ ਮੈਂ ਤੁਹਾਨੂੰ ਆਪਣੇ ਇੱਕ ਮਕੈਨਿਕ ਨੂੰ ਬਣਾਉਣਾ। ਉਹ ਕਹਿੰਦਾ ਉਹਨੂੰ ਮਕੈਨਿਕ ਨੂੰ ਬਣਾਤਾ। ਉਹ ਕਹਿੰਦਾ ਵੀ ਜਦੋਂ ਉਹਦਾ ਗੱਲ ਹੋਈ ਤਾਂ ਮੈਂ ਉਹਨੂੰ ਦੱਸਿਆ ਵੀ ਮੈਂ ਦਿੱਲੀ ਆਟੋਮੋਬਾਈਲ ਦੇ ਕੰਮ ਕੀਤਾ ਆਪਣੇ ਫਰੀਦਾਬਾਦ ਬਾਰਡਰ 'ਤੇ। ਅਤੇ ਤੂੰ ਮੈਨੂੰ ਕਹਿੰਦਾ ਵੀ ਤੂੰ ਵਾਰਡਨ ਨੂੰ ਜਾਣਦਾ? ਮੈਂ ਕਿਹਾ ਮੇਰਾ ਉਹ ਮੈਨੇਜਰ ਸੀਗਾ, ਉਹ ਗੋਰਾ ਸੀਗਾ। ਕਿੱਥੇ ਸੀਗਾ ਮੈਨੇਜਰ? ਦਿੱਲੀ। ਤੁਹਾਡਾ ਮੈਨੇਜਰ ਗੋਰਾ ਸੀਗਾ? ਗੋਰਾ ਸੀਗਾ, ਹਾਂਜੀ। ਦਿੱਲੀ ਆਟੋਮੋਬਾਈਲ ਕੰਪਨੀ ਸੀ, ਉਹਦੇ ਵਿੱਚ ਸੀਗਾ। ਓਕੇ, ਤਾਂ ਉਹ ਗੋਰਾ ਇੱਥੇ ਦਾ ਸੀਗਾ, ਟੋਰਾਂਟੋ ਦਾ ਸੀਗਾ? ਉਹ ਗੋਰਾ ਇੰਗਲੈਂਡ ਦਾ ਪਹਿਲਾਂ ਤੋਂ ਉੱਥੇ ਰਹੇ ਉਸੇ ਪੁਰਾਣੇ। ਅੱਛਾ। ਤਾਂ ਉਹ ਜਿਹੜਾ ਮਕੈਨਿਕ ਮੈਨੂੰ ਲੈਣ ਆਇਆ, ਲੈ ਕੇ ਗਿਆ ਤਾਂ ਉਹ ਕਹਿੰਦਾ ਵੀ ਉਹ ਤਾਂ ਮੇਰਾ ਮੈਨੇਜਰ ਸਾਹਿਬ ਸੀਗਾ। ਵੀ ਹਾਂ ਵੀ ਤੇਰਾ ਵੀ ਸਾਡਾ ਵੀ ਮੈਨੇਜਰ ਇਸ ਕੋਲ। ਅਤੇ ਫਿਰ ਉਹਨੂੰ ਆਪਣਾ ਸਰਟੀਫਿਕੇਟ ਕੱਢ ਕੇ ਦਿਖਾਇਆ। ਮੈਂ ਕਿਹਾ ਵੀ ਆਹ ਦੇਖੋ ਉਹਦਾ ਸਰਟੀਫਿਕੇਟ ਵੀ ਉਹਦੇ ਹੱਥ ਦਾ ਬਣਿਆ। ਹਾਂ। ਅਤੇ ਫਿਰ ਉਹ ਜਿਹੜਾ ਬੰਦਾ ਮੈਨੂੰ ਸਾਨੂੰ ਲੈ ਕੇ ਗਿਆ, ਉਹ ਕਹਿੰਦਾ ਵੀ ਇਹ ਬੰਦੇ ਮੇਰੇ ਆ, ਤੂੰ ਇਹ ਬੰਦੇ ਮੈਨੂੰ ਦੇ ਦੇ ਵੀ ਤੂੰ ਹੁਣ ਇਹਦਾ ਕਿ ਤੂੰ ਜਾ, ਇਹਨਾਂ ਨੂੰ ਮੈਂ ਰੱਖਣਾ। ਉਹ ਸਾਨੂੰ ਫਿਰ 1 ਹਫ਼ਤਾ ਆਪਣੇ ਕੋਲ ਰੱਖਿਆ। ਠੀਕ ਹੈ, ਉਹੀ ਬੰਦਾ ਜਿਹੜਾ ਤੁਹਾਨੂੰ 에ਅਰਪੋਰਟ ਲੈਣ ਆਇਆ ਸੀ? ਇਹਨੇ ਦੂਜਾ। ਓਕੇ, ਜਿਹੜਾ ਬੰਦਾ ਮਕੈਨਿਕ ਉਹ ਸਾਨੂੰ ਆਪਣੇ ਮਕੈਨਿਕ ਕੋਲ ਲੈ ਗਿਆ। ਹਾਂਜੀ ਹਾਂਜੀ। ਅੱਛਾ, ਮਕੈਨਿਕ ਵਾਲਾ ਬੰਦਾ। ਹਾਂਜੀ। ਫਿਰ ਉਹ ਸਾਨੂੰ ਆਪਣੇ ਜਦੋਂ ਉਹ ਫਿਰ
ਉੱਥੋਂ ਉਹ ਆਪਣੇ ਕੋਲ ਇੱਕ ਹਫ਼ਤਾ ਰੱਖ ਕੇ ਉਹ ਕਹਿੰਦਾ ਵੀ ਮੈਂ ਤੁਹਾਨੂੰ ਹੁਣ ਥੈਂ ਕੋ ਦਵਾਉਣਾ ਕੀ ਕਰਨਾ? ਵੀ ਤੁਹਾਨੂੰ ਮੈਂ ਹੁਣ ਆਪਣੇ ਇੱਥੇ ਕੋਈ ਆਪਣੇ ਨਾ ਥੈਂ ਰਹਿਣ ਵਾਸਤੇ ਦਵਾਉਣਾ ਵੀ ਤੁਸੀਂ ਉੱਥੇ ਰਹਿ ਲਿਓ ਕਿਰਾਏ ਤੇ। ਅੱਛਾ, ਰੈਂਟਲ ਅਕਮੋਡੇਸ਼ਨ ਜਿੱਦਾਂ। ਹਾਂਜੀ, ਹਾਂਜੀ। ਓਕੇ। ਫਿਰ ਹੁਣ ਤੁਹਾਨੂੰ ਇੱਕ ਛੋਟਾ ਜਿਹਾ ਰੂਮ ਲੈ ਕੇ ਦਿੱਤਾ ਉਸ ਟਾਈਮ ਦੇ ਵਿੱਚ, ਤੇ ਹੁਣ ਸਾਨੂੰ ਫਿਰ ਇੱਕ ਹਫ਼ਤੇ ਦੀ ਸਾਨੂੰ ਗਰੋਸਰੀ ਵੀ ਲੈ ਕੇ ਦੇ ਕੇ ਗਿਆ। ਅੱਛਾ, ਤੇ ਉਹ ਬੰਦੇ ਨੂੰ ਅਸੀਂ ਨਹੀਂ ਸੀ ਜਾਣਦੇ। ਉਹ ਬੰਦਾ ਸਿਰਫ ਸਾਡੇ ਉਹ ਸਰਟੀਫਿਕੇਟ ਨਾਲ ਸਾਡੀ ਉਸ ਮਿਲ ਵਰਤੋਂ ਨਾਲ ਤੇ ਉਹ ਗੋਰਾ ਸੀਗਾ? ਨਹੀਂ, ਆਪਣਾ ਸੀਗਾ। ਆਪਣਾ ਹੀ ਸੀਗਾ। ਹਿੰਦੂ ਸੀਗਾ। ਓਕੇ ਓਕੇ। ਹਾਂਜੀ, ਆਪਣਾ ਸੀਗਾ। ਹਾਂਜੀ। ਤੇ ਫਿਰ ਉਹਨੇ ਸਾਡੀ ਆਪਣੇ ਫਿਰ ਤੁਹਾਡੀ ਕਾਫੀ ਮਦਦ ਕੀਤੀ? ਬਹੁਤ ਮਦਦ ਕੀਤੀ। ਫਿਰ ਅਸੀਂ ਉਹਨੂੰ ਕਦੇ ਵੀ ਫੋਨ ਕਰਨਾ ਤੇ ਉਹ ਸਾਡੇ ਕੋਲ ਆ, ਮੇਰੇ ਕੋਲ ਸਿਰਫ ਉਹਦਾ ਘਰ ਦਾ ਫੋਨ ਨੰਬਰ ਲਿਖਿਆ ਪਿਆ। ਓਕੇ ਓਕੇ, ਵੈਰੀ ਨਾਈਸ। ਫਿਰ ਉਦੋਂ ਬਾਅਦ ਫਿਰ ਤੁਸੀਂ ਕੀ ਕੀਤਾ ਜਿੱਦਾਂ ਤੁਹਾਡੇ? ਮੈਂ ਉੱਥੇ 3 ਮਹੀਨੇ ਰਿਹਾ ਟੋਰਾਂਟੋ। ਹਾਂਜੀ। ਫਿਰ ਉਸ ਤੋਂ ਬਾਅਦ ਮੇਰੇ ਮਾਮਾ ਜੀ ਸੀਗੇ ਇੱਥੇ ਵਿਲੀਅਮਸ ਲੇਕ। ਓਕੇ। ਤੇ ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਪਹਿਲਾਂ ਉਹਨਾਂ ਨੇ ਨਾ ਕਰਤੀ, ਫਿਰ ਤੈਨੂੰ ਉਹਨਾਂ ਨੇ ਆਉਣ ਦੇਣਾ, ਅਨਪੜ੍ਹ ਬੰਦਾ ਆ। ਅੱਛਾ, ਉਹ ਨਹੀਂ ਚਾਹੁੰਦੇ ਸੀ ਕਿ ਤੁਸੀਂ ਆਓ? ਨਹੀਂ ਕਹਿੰਦੇ ਸੀ, ਉਹਨਾਂ ਨੇ ਕਹਿਤਾ ਵੀ ਤੁਹਾਨੂੰ ਨਹੀਂ ਆਉਂਦਾ ਕਿਉਂ ਤੁਸੀਂ ਅਨਪੜ੍ਹ। ਹਾਂ। ਤੇ ਤੁਹਾਡੇ ਕੋਲ ਪੁਆਇੰਟ ਹੈ ਨਹੀਂ, ਤੇ ਪੁਆਇੰਟ 50 ਪੁਆਇੰਟ 에ਅਰਪੋਰਟ ਤੇ ਪੂਰੇ ਕਰਦੇ ਆ। ਓਕੇ। ਤੇ ਫਿਰ ਸਾਨੂੰ ਤਾਂ ਕਿਤੇ ਉੱਥੇ ਪੁੱਛਿਆ ਹੀ ਨਾ, ਅਸੀਂ ਤਾਂ ਫਿਰ 에ਅਰਪੋਰਟ ਬਾਹਰ ਆ ਗਏ। ਫਿਰ ਇੱਥੇ ਮੈਂ ਆਪਣੇ ਮਾਮਾ ਜੀ ਕੋਲ ਆ ਗਿਆ। ਹਾਂਜੀ, ਵਿਲੀਅਮਸ ਲੇਕ। ਫਿਰ ਮੈਂ ਇਹਨਾਂ ਦੇ ਕੋਲ ਆਪਣੇ ਸਿਆਲ ਰਿਹਾ 1 ਸਾਲ। ਹਾਂਜੀ, ਸਿਆਲ 3-4 ਮਹੀਨੇ। ਓਕੇ। ਫਿਰ ਇੱਥੇ ਹੋਰ ਬੰਦੇ ਸਾਡੇ ਰਿਸ਼ਤੇਦਾਰਾਂ ਦੇ ਹਾਂ। ਉਹ ਰੇਕਟੇ ਤੇ ਰਹਿੰਦੇ 1767 ਦੇ ਵਿੱਚ। ਠੀਕ ਹੈ ਜੀ। 1767 ਘਰ ਦਾ ਨੰਬਰ ਸੀਗਾ। ਤੇ ਫਿਰ ਮੈਨੂੰ ਉਹਨਾਂ ਦਾ ਫੋਨ ਗਿਆ, ਕਹਿੰਦੇ ਤੂੰ ਇੱਥੇ ਸਾਡੇ ਕੋਲ ਆ ਜਾ। ਠੀਕ ਹੈ ਜੀ। ਇੱਥੇ ਆਪਾਂ ਕੰਮ ਕਰ ਰਹੇ, ਮਗਰ ਉਦੋਂ ਕੋਈ ਨਹੀਂ ਸੀ ਇੱਥੇ ਪਤਾ। ਇੱਥੇ ਸਿਰਫ ਆਪਣੀਆਂ 2 ਫੈਮਿਲੀਆਂ ਸੀਗੀਆਂ। ਠੀਕ ਹੈ ਜੀ। ਇੱਕ ਜੌਲਾਂ ਦੀ ਸੀਗੀ, ਹਾਂਜੀ ਹਾਂਜੀ। ਇੱਕ ਬਸਾਵਾਂ ਦੀ ਸੀਗੀ। ਇਹ 2 ਫੈਮਿਲੀਆਂ, ਇਹ 1906 ਦੀਆਂ ਆਈਆਂ ਆ। ਠੀਕ ਹੈ ਜੀ। ਫਿਰ ਮੈਂ ਇਹਨਾਂ ਕੋਲ ਇੱਥੇ ਆ ਕੇ ਗਰਮੀਆਂ ਨੂੰ ਇਹਨਾਂ ਕੋਲ ਆ ਕੇ ਇੱਥੇ ਇਹਨਾਂ ਕੋਲ ਕੰਮ ਕੀਤਾ, ਚੈਰੀ ਚੂਰੀ ਪਿਕ ਕਰਦੇ ਰਹੇ। ਫਿਰ ਉਸ ਤੋਂ ਬਾਅਦ ਫਿਰ ਮੈਂ ਮੁੜ ਕੇ ਮੈਂ ਕਿਹਾ ਵੀ ਠੀਕ ਨਹੀਂ। ਫਿਰ ਮੈਂ ਆਪਣੇ ਮੁੜ ਕੇ ਵਿਲੀਅਮਸ ਲੇਕ ਮੈਂ ਮਾਮਾ ਜੀ ਆਪਣੇ ਦੇ ਕੋਲ ਫਿਰ ਚਲੇ ਗਿਆ। ਫਿਰ ਉੱਥੇ ਮੈਂ 4-5 ਮਹੀਨੇ ਮੈਂ ਮਿਲ 'ਚ ਕੰਮ ਕੀਤਾ। ਠੀਕ ਹੈ ਜੀ। ਉਹ ਮਿਲ ਦਾ ਕੰਮ ਮੇਰੇ ਲਈ ਭਾਰਾ ਬਹੁਤ ਸੀਗਾ। ਕੀ ਸੀਗਾ? ਭਾਰਾ ਬਹੁਤ ਤਾਂ ਮੇਰੇ ਹੈਵੀ ਸੀਗਾ। ਮੈਂ ਲਾਈਟ ਸੀਗਾ, ਮਿਲ ਉਹਦੇ ਫੱਟੇ ਗਿੱਲੇ ਉਹਦੇ ਬਹੁਤ ਬੜੇ ਹੁੰਦੇ। ਹਾਂਜੀ। ਪਰ ਮੈਂ 6 ਮਹੀਨੇ ਕੀਤਾ। ਉਸ ਤੋਂ ਬਾਅਦ ਫਿਰ ਮੈਂ ਉੱਥੇ ਇੱਕ ਹੋਰ ਮੇਰੇ ਮਾਮਾ ਜੀ ਦਾ ਫਰੈਂਡ था, ਉਹਨੇ ਮੈਨੂੰ ਪਾਈਨ ਵੈਲੀ ਉੱਥੇ ਨਾਲੇ ਟਾਊਨ ਹੈ। ਪਾਈਨ ਵੈਲੀ? ਪਾਈਨ ਵੈਲੀ ਨਾਲੇ ਆ ਟਾਊਨ ਵਿਲੀਅਮਸ ਲੇਕ ਤੋਂ 9 ਕਿਲੋਮੀਟਰ ਤੇ 9 ਮੀਲ ਤੇ ਆ। ਠੀਕ ਹੈ ਜੀ। ਉਹਨੇ ਮੈਨੂੰ ਉੱਥੇ ਇੱਕ ਬੋਡੀ ਸ਼ਾਪ ਦੇ ਵਿੱਚ ਲਵਾਇਆ। ਬੋਡੀ ਸ਼ਾਪ ਦਾ ਮੈਂ ਪਹਿਲਾਂ ਕੰਮ ਹਾਂਜੀ, ਤੁਹਾਨੂੰ ਆਉਂਦਾ ਸੀਗਾ ਕੰਮ? ਉਹ ਮੈਨੂੰ ਆਉਂਦਾ ਸੀਗਾ। ਤੇ ਮੈਂ ਉਹਦੇ ਕੋਲ ਮੈਂ ਆਪਣੇ 6 ਮਹੀਨੇ ਉਹ ਕੰਮ ਕੀਤਾ। ਫਿਰ ਮੈਨੂੰ ਦੱਸਿਆ, ਮੈਂ ਕਿਹਾ ਵੀ ਮੈਨੂੰ ਇੰਗਲਿਸ਼ ਨਹੀਂ ਆਉਂਦੀ। ਹਾਂਜੀ। ਵੀ ਇੰਗਲਿਸ਼ ਦੀ ਪ੍ਰੋਬਲਮ ਹੈ, ਵੀ ਮੈਂ ਕੰਮ ਛੱਡ ਦੇਣਾ। ਉਹ ਕਹਿੰਦਾ ਤੈਨੂੰ ਇੰਗਲਿਸ਼ ਦੀ ਪ੍ਰੋਬਲਮ ਆ, ਪਰ ਮੈਨੂੰ ਤੇਰੀ ਕੋਈ ਇੰਗਲਿਸ਼ ਦੀ ਜ਼ਰੂਰਤ ਨਹੀਂ। ਜਦ ਤੈਨੂੰ ਮੈਂ ਕੰਮ ਦੇਣਾ ਤੂੰ ਮੇਰਾ ਕੰਮ ਪੂਰਾ ਕਰਦਾ, ਤੇ ਮੈਨੂੰ ਤੇਰੀ ਇੰਗਲਿਸ਼ ਨਾਲ ਮੈਨੂੰ ਕੋਈ ਨਹੀਂ ਹੈਗਾ। ਉਹ ਬੰਦਾ ਵੀ ਆਪਣਾ ਹੀ ਸੀਗਾ? ਨਹੀਂ, ਉਹ ਗੋਰਾ ਸੀਗਾ। ਹਾਂਜੀ। ਤੇ ਫਿਰ ਮੈਂ ਉੱਥੋਂ ਅਪਸੈਟ ਜਾ ਹੋ ਕੇ ਮੈਂ ਕੰਮ ਛੱਡ ਕੇ ਮੁੜ ਕੇ ਇੱਥੇ ਆ ਗਿਆ। ਉਦੋਂ ਇੱਥੇ ਜਿਹੜੇ ਫਾਰਮ ਦੇ ਵਿੱਚ ਮੈਂ ਕੰਮ ਫੇਰ ਮੁੜ ਕੇ ਸ਼ੁਰੂ ਕੀਤਾ। ਉਹ ਮੈਨੂੰ $6.25 ਦਿੰਦੇ ਸੀਗੇ, ਤੇ ਇੱਥੇ ਮੈਂ ਫਾਰਮ ਦੇ ਵਿੱਚ $1.70 ਤੇ ਕੰਮ ਕੀਤਾ। ਫਿਰ ਤੁਸੀਂ ਛੱਡਿਆ ਕਿਉਂ? ਮੈਂ ਕਿਹਾ ਇੰਗਲਿਸ਼ ਦੀ ਪ੍ਰੋਬਲਮ। ਮੈਂ ਉਸ ਤੋਂ ਅਪਸੈਟ ਜਾ ਹੋ ਗਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਇੰਗਲਿਸ਼ ਆਉਂਦੀ ਨਹੀਂ, ਮੈਂ ਕਿਹਾ ਮੈਂ ਨਹੀਂ ਕੰਮ ਕਰਨਾ। ਓਕੇ। ਤੇ ਆਪਣੇ ਇੱਦਾਂ ਹੀ ਚੱਲਦਾ ਇੱਥੇ। ਫਿਰ ਮੈਂ ਆਪਣੇ ਇੱਥੇ ਆ ਕੇ ਫਿਰ ਮੈਂ ਨਰਸੀ 'ਚ ਕੰਮ ਕੀਤਾ $1.70 ਦੇ। ਫਿਰ ਮੈਂ ਇੱਥੇ ਫਾਰਮਾਂ 'ਚ ਕੰਮ ਕਰਦਾ ਰਿਹਾ। ਫਿਰ ਮੈਂ ਇੱਥੇ ਆਪਣੇ ਇੱਕ ਮੇਰਾ ਭਾਈ ਬੰਦ ਹੋਰ ਦਿੱਤਾ, ਉਹਨੂੰ ਇੱਥੇ ਕੰਮ ਮਿਲਿਆ ਵੈਨਗਾਰਡ ਟੇਲਰ ਕੰਪਨੀ 'ਚ। ਉਹ ਬੈਨੀਫੀਲਡ ਸੀ 1976 ਦੇ ਵਿੱਚ, ਇਹ 75 'ਚ। ਫਿਰ ਮੈਨੂੰ ਉਹ ਆਪਣੇ ਉਹ ਕਹਿੰਦਾ ਵੀ ਚੱਲ ਤੈਨੂੰ ਉੱਥੋਂ ਕੰਮ ਕਰਾਉਣਾ। ਉੱਥੇ ਮੈਂ ਕੰਮ ਤੇ ਚਲ ਗਿਆ। ਇੰਗਲਿਸ਼ ਦੀ ਪ੍ਰੋਬਲਮ ਫਿਰ ਉੱਥੇ ਆਈ। ਤੇ ਆਪਣੇ ਜਦੋਂ ਉਹ ਕੀ ਕੰਮ ਸੀਗਾ? ਉਹ ਜਿੱਦਾਂ ਆਪਣੇ ਮੋਟਰ ਹੋਮ ਬਣਦੇ ਆ। ਹਾਂਜੀ। ਉਹ ਵੈਨਾ ਮੋਟਰ ਹੋਮ ਬਣਦੀ ਹੈ, ਵਿੱਚ ਉਹਦੇ ਅਪਲਾਂਸਸ ਵਗੈਰਾ ਸਾਰੇ ਲੱਗਦੇ ਸੀ। ਓਕੇ। ਤੇ ਆਪਣੇ ਜਿੱਦਾਂ ਕੈਨਾਪੀ ਬਣਦੇ ਸੀਗੇ। ਹਾਂਜੀ ਹਾਂਜੀ। ਇਹ ਆਪਣੇ 5th ਵੀਲ ਬਣਦੇ ਸੀਗੇ। ਓਕੇ। ਉਹ ਮੈਂ ਕੰਮ ਕੀਤਾ ਨਹੀਂ ਸੀ, ਪਰ ਉਹ ਕੰਮ ਮੇਰੇ ਲਈ ਬਹੁਤ ਸੌਖਾ ਸੀਗਾ। ਉੱਥੇ ਮੈਂ ਸਿਰਫ 6 ਮਹੀਨਿਆਂ ਬਾਅਦ ਮੈਨੂੰ ਇੰਗਲਿਸ਼ ਪੜ੍ਹਨੀ ਨਹੀਂ ਸੀ ਆਉਂਦੀ, ਤੇ ਲਿਖਣੀ ਨਹੀਂ ਸੀ ਆਉਂਦੀ, ਤਾਂ ਬੋਲਣੀ ਨਹੀਂ ਸੀ ਆਉਂਦੀ। ਤਾਂ ਮੈਨੂੰ ਉਹਨਾਂ ਨੇ ਟ੍ਰੇਡਮੈਨ ਦੀ ਜੌਬ ਦਿੱਤੀ ਸੀ, ਲਾਈਨ ਦੇ ਉੱਤੇ ਟ੍ਰੇਡਮੈਨ ਦੀ ਜੌਬ ਦਿੱਤੀ ਸੀ। ਬਾਕੀ ਦੇ ਨਾਲੋਂ ਆਪਣੇ 70% ਜ਼ਿਆਦਾ ਤੇ। ਹਾਂਜੀ। ਤੇ ਜਿੱਥੇ ਕੋਈ ਨਹੀਂ ਆਇਆ ਉੱਥੇ ਮੈਂ ਜਾ ਕੇ ਕੰਮ ਕਰਦਾ ਸੀ। ਉਸ ਤੋਂ ਬਾਅਦ ਆਪਣੇ ਉੱਥੇ ਜੂਨੀਅਰ ਟਰੈਵਲ ਹੋਣ ਦੇ ਮੈਂ ਇੱਥੇ ਵੈਸਟਰਨ ਸਟਾਰ ਕੰਪਨੀ ਸੀ, ਮੈਂ ਉੱਥੇ ਅਪਲਾਈ ਕੀਤਾ। ਜਿੱਦਾਂ ਮੈਂ ਫਰਾਈਡੇ ਕਰਕੇ ਆਇਆ ਤਾਂ ਮੈਨੂੰ ਮੰਡੇ ਇੰਟਰਵਿਊ ਦਾ, ਟਿਊਜ਼ਡੇ ਮੈਨੂੰ ਕੰਮ ਦੇ ਦੇਣਾ ਹੈ। ਇੰਗਲਿਸ਼ ਦੀ ਪ੍ਰੋਬਲਮ ਇੱਥੇ ਸੀ, ਪਰ ਮੈਨੂੰ ਕੰਮ ਦੀ ਪ੍ਰੋਬਲਮ ਨਹੀਂ ਸੀ ਹੈਗੀ। ਤੁਹਾਨੂੰ ਕੰਮ ਆਉਂਦਾ ਸੀ, ਬਟ ਇੰਗਲਿਸ਼ ਦੀ ਪ੍ਰੋਬਲਮ ਨਹੀਂ। ਪਰ ਫਿਰ ਮੈਂ ਹੌਲੀ ਹੌਲੀ ਸਿੱਖੀ ਇੰਗਲਿਸ਼ ਵਿੱਚ। ਜਿਹਦਾ
ਇਹਨਾਂ ਦੇ ਵਿੱਚ ਚਲ ਗਿਆ, ਕੋਰੀਆ ਵਿੱਚ ਚਲ ਗਿਆ, ਫਿਰ ਮੈਨੂੰ ਇੰਗਲਿਸ਼ ਆ ਗਈ। ਓਕੇ। ਤੇ ਮੈਨੂੰ ਇੰਗਲਿਸ਼ ਦੀ ਕੋਈ ਪ੍ਰੋਬਲਮ ਨਹੀਂ ਸੀਗੀ, ਪੜ੍ਹਨ ਤਾਂ ਲਿਖਣ ਦੀ ਸੀਗੀ, ਵੱਧ ਘੱਟ ਲਫ਼ਜ਼ ਬੋਲ ਘੱਟ ਲਿਖ ਜਾਣੇ। ਹਾਂਜੀ ਹਾਂਜੀ। ਤੇ ਪਰ ਮੈਨੂੰ ਇੰਨਾ ਕੰਮ ਨਹੀਂ ਸੀ ਹੁੰਦਾ। ਓਕੇ, ਫਿਰ ਤੁਸੀਂ ਫਿਰ ਹੌਲੀ ਹੌਲੀ ਫਿਰ ਪੱਕੇ ਹੋ ਗਏ ਕੈਨੇਡਾ? ਮੈਨੂੰ 1974 ਚ ਸਟੈਂਪ ਮਿਲ ਗਏ ਸੀ। ਉਦੋਂ ਮੈਨੂੰ ਇਹਨਾਂ ਨੇ ਇਮੀਗ੍ਰੇਸ਼ਨ ਵਾਲਿਆਂ ਨੇ ਸਾਨੂੰ ਜਿਹੜੇ ਇਮੀਗ੍ਰੇਸ਼ਨ ਤੇ ਇਹਨਾਂ ਸਾਨੂੰ ਲੈਟਰ ਦਿੱਤੇ ਹੋਏ ਕਿ ਆਪਣੇ ਸਾਨੂੰ 10 ਨੰਬਰੀਆਂ ਮੰਗ ਕੀਤਾ ਸਾ। ਹਰ ਇੱਕ ਮਹੀਨੇ ਮੈਨੂੰ ਕੈਮਲੂਪਸ ਜਾ ਕੇ ਹਾਜ਼ਰੀ ਲਵਾਉਣੀ ਪੈਂਦੀ ਸੀ। ਕੈਮਲੂਪਸ ਜਾ ਕੇ? ਹਾਂਜੀ। ਤੇ ਫਿਰ ਉੱਥੋਂ ਮੈਨੂੰ 74 ਦੇ ਵਿੱਚ ਮੈਨੂੰ ਫਿਰ ਇਹਨਾਂ ਨੇ ਸਟੈਂਪ ਦਿੱਤੀ। ਜਦੋਂ ਆਉਟ ਬਾਅਦ ਮੈਨੂੰ ਚਿੱਠੀ ਆ ਕੇ ਇਹਨਾਂ ਨੇ ਮੈਨੂੰ ਬੜੀ ਅਪੀਲ ਕੀਤੀ। ਅਪੀਲ ਦੇ ਵਿੱਚ ਇਹਨਾਂ ਨੇ ਜਿਸ ਗੋਲੇ ਨੇ ਮੇਰੀ ਪਹਿਲਾਂ ਇੰਟਰਵਿਊ ਲਈ ਸੀ ਆਪਣੇ ਇਮੀਗ੍ਰੇਸ਼ਨ ਨੇ, ਕੈਮਲੂਪਸ, ਓਕੇ, ਤਾਂ ਉਹਨੇ ਮੈਨੂੰ ਰਿਜੈਕਟ ਕਰਤਾ। ਓਕੇ, ਤਾਂ ਮੇਰੇ ਕੋਲ ਤਾਂ ਹੈ ਹੀ ਨਹੀਂ ਕੁਝ ਵੀ। ਤੇ ਫਿਰ ਉਹ ਕਹਿੰਦਾ ਵੀ ਜੇ ਤੂੰ ਮੇਰੇ ਫੈਸਲੇ ਨੂੰ ਨਹੀਂ ਮੰਨਦਾ ਤਾਂ ਤੂੰ ਅਪੀਲ ਕਰ ਸਕਦਾ। ਮੈਂ ਕਿਹਾ ਵੀ ਜਦ ਤੂੰ ਮੈਨੂੰ ਫੇਲ ਕਰ ਸਕਦਾ, ਮੈਂ ਤੇਰੇ ਫੈਸਲੇ ਨੂੰ ਕਿੱਦਾਂ ਮੰਨਾਂ? ਮੈਂ ਕਿਹਾ ਮੈਂ ਅਪੀਲ ਕਰਨੀ ਹੈ। ਉੱਥੇ ਇਮੀਗ੍ਰੇਸ਼ਨ ਉਹ ਹੋਪ ਸਕਦਾ ਦਾ ਨਾ, ਉਹਨੇ ਫਿਰ ਮੇਰੇ ਪੇਪਰ ਭਰਦਾ ਅਪੀਲ ਦੇ ਆਪਣੇ ਆਪੇ। ਫਿਰ ਉਹਨਾਂ ਨੇ ਆਪਣੇ ਉਹ ਮੇਰੀ ਅਪੀਲ ਚੱਲਦੀ ਰਹੀ। ਅਸੀਂ ਹਾਜ਼ਰੀ ਲਵਾਉਂਦੇ ਰਹੇ, ਕਦੇ ਆਪਣੇ ਉੱਥੇ ਲਵਾਉਣੀ, ਕਦੇ ਸੋਈਅਸ ਬਾਰਡਰ 'ਤੇ ਜਾ ਕੇ ਲਵਾਉਣੀ। ਫਿਰ ਮੈਨੂੰ ਆਪਣੇ 75 ਦੇ ਵਿੱਚ ਮੈਨੂੰ ਇੱਥੇ ਇਹਨਾਂ ਨੇ ਮੈਨੂੰ ਸਟੈਂਪ ਦੀ ਚਿੱਠੀ ਆਈ ਵੀ ਤੂੰ ਆ ਕੇ ਸਟੈਂਪ ਲਵਾ ਲਾ। ਅਤੇ ਮੇਰੇ ਨਾਲ ਜਿਹੜੇ ਹੁਣ ਮੁੰਡੇ ਰਹਿੰਦੇ ਕਹਿੰਦੇ ਤੈਨੂੰ ਹੁਣ ਇਹਨਾਂ ਨੇ ਫੜ ਕੇ ਚੜਾਉਣਾ ਅਤੇ ਤੈਨੂੰ ਤਾਂ ਬੁਲਾਉਂਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਵੀ ਇੱਥੇ ਵੀ ਕੰਮ ਕਰਦੇ ਉੱਥੇ ਵੀ ਕੰਮ ਕਰਦੇ, ਕਿਤੇ ਚੜਾਉਂਦੇ ਚੜਾ ਦੇਣਾ, ਕੋਈ ਗੱਲ ਨਹੀਂ ਹੈਗੀ। ਫਿਰ ਇਹਨਾਂ ਨੇ ਮੈਨੂੰ ਉੱਥੋਂ ਮੈਨੂੰ ਸਟੈਂਪ ਮਿਲ ਗਈ। ਓਕੇ ਓਕੇ ਓਕੇ। ਤੇ ਫਿਰ ਆਪਣੇ 75 ਦੇ ਵਿੱਚ ਮੈਨੂੰ ਸਟੈਂਪ ਮਿਲ ਗਿਆ। ਓਕੇ। ਤੇ ਫਿਰ ਤੁਸੀਂ ਆਏ ਸੀਗੇ 62 ਵਿੱਚ? ਮੈਂ 72 ਤੇ 75 ਤੁਹਾਨੂੰ ਸਟੈਂਪ ਮਿਲੀ 3 ਸਾਲ। ਓਕੇ, ਥੋੜੇ ਬਹੁਤਾ ਜ਼ਿਆਦਾ ਨਹੀਂ। ਹਾਂਜੀ ਹਾਂਜੀ। ਤੇ ਅਸੀਂ ਮੈਂ ਇੱਥੇ ਫਾਰਮ 'ਚ ਵੀ ਕੰਮ ਕੀਤਾ ਪਹਿਲਾਂ ਜਦੋਂ ਆਇਆ ਹੀ। ਹਾਂਜੀ ਹਾਂਜੀ ਹਾਂਜੀ। ਜਦੋਂ 73 ਦੇ ਵਿੱਚ ਆਇਆ ਫਾਰਮ 'ਚ ਕੰਮ ਕੀਤਾ। ਉੱਥੇ ਅਸੀਂ ਜਿਹੜਾ ਨਹਾਉਣਾ ਬਾਹਰ ਸਿੰਪਰੇਕਲਾਂ ਤੇ ਜਿਹੜੇ ਪਾਈਪ ਵੱਡੇ 25 ਫੁੱਟ ਦਾ ਮਤਲਬ ਕਿ ਪਿੱਛੋਂ ਖੋਲ ਕੇ ਤਾਂ ਉਹਦੇ ਥੱਲੇ ਜਾ ਪਾਉਣਾ। ਠੰਡਾ ਪਾਣੀ ਹੁੰਦਾ, ਦੌੜ ਕੇ ਥੱਲੇ ਜਾ ਕੇ ਵੜ ਕੇ ਸਾਬਣ ਲਾ ਕੇ ਤਾਂ ਮੁੜ ਕੇ ਫੇਰ ਥੱਲੇ ਦੌੜ ਕੇ ਵੜ ਕੇ ਤਾਂ ਫੇਰ ਨਿਕਲ ਜਾਣਾ। ਠੰਡਾ ਬਹੁਤ ਹੁੰਦਾ ਸੀ। ਠੰਡਾ ਹੁੰਦਾ ਸੀ। ਅਸੀਂ ਭਾਂਡੇ ਵੀ ਉੱਥੇ ਧੋਂਦੇ ਹੁੰਦੇ ਸੀਗੇ। ਇੱਕ ਕੈਬਨ ਦੇ ਵਿੱਚ ਰਹਿੰਦੇ ਸੀ ਅਸੀਂ 5 ਜਣੇ। ਕਿਹਦੇ ਵਿੱਚ? ਕੈਬਨ 'ਚ? ਹਾਂਜੀ। ਆਪਣੇ ਇੱਥੇ ਹੈਗਾ ਮੁੰਡਾ ਆਪਣੇ ਦਲਜੀਤ ਸੂ ਆ। ਓਕੇ। ਆਪਣੇ ਦਲਜੀਤ ਸੂ ਚੌਹਾਨ, ਜਰਨੈਲ ਸੂ ਕੌਣ, ਇੱਕ ਮੈਂ ਹੁੰਦਾ ਸੀ, ਇੱਕ ਮੇਰੀ ਵਾਈਫ ਦਾ ਜਿਹੜੀ ਸੀ ਉਹ ਬਾਅਦ 'ਚ ਉਹਨਾਂ ਨੇ ਬਾਅਦ 'ਚ ਰਿਸ਼ਤਾ ਕੀਤਾ। ਪਹਿਲਾਂ ਉਹ ਬੰਦਾ ਸਾਡੇ ਨਾਲ ਉੱਦਾਂ ਰਹਿੰਦਾ ਸੀ, ਮੇਰੀ ਵਾਈਫ ਦਾ ਮਾਮਾ ਸੀਗਾ। ਓਕੇ। ਤਾਂ ਅਸੀਂ 2 ਬੰਦੇ ਅਸੀਂ ਬੈੱਡ ਦੇ ਥੱਲੇ ਵੜ ਕੇ ਸੌਂਦੇ ਹੁੰਦੇ ਸੀ, ਤਾਂ 2 ਉੱਤੇ ਸੌਂਦੇ ਹੁੰਦੇ ਸੀ। ਅਤੇ ਉੱਥੇ ਇੱਕ ਵੁੱਡ ਸਟੋਵ ਹੁੰਦਾ ਸੀ, ਉਹ 'ਤੇ ਖਾਣਾ ਬਣਾਉਂਦੇ ਹੁੰਦੇ ਸੀ। ਉਹ 'ਤੇ ਖਾਣਾ ਬਣਾਉਣਾ ਅਤੇ ਆਪਣੇ ਕਈ ਵਾਰ ਜਦੋਂ ਅਸੀਂ ਉਹ ਵੁੱਡ ਸਟੋਵ ਦੇ ਵਿੱਚ ਰਾਤ ਨੂੰ ਸੌਣ ਲੱਗੇ ਲੱਕੜੀ ਪਾ ਦੇਣੀ ਤਾਂ ਉਹ 'ਤੇ ਜ਼ਿਆਦਾ ਗਰਮੀ ਹੋ ਜਾਣੀ। ਜਿਹੜੇ ਉੱਪਰ ਬੰਦੇ ਸੁੱਤੇ ਹੋਏ ਆ ਉਹਨਾਂ ਨੂੰ ਗਰਮੀ ਆਉਣੀ, ਔਰ ਸਾਡੇ 'ਤੇ ਚੋਣੀ, ਤਾਂ ਸਾਨੂੰ ਥੱਲੇ ਠੰਡ ਲੱਗਣੀ। ਅਸੀਂ ਸਵੇਰ ਨੂੰ ਆਪਣੇ ਛੂ ਬਾਹਰ ਰੱਖਣੇ ਤਾਂ ਫਿਰ ਅਸੀਂ ਉੱਥੇ ਖਾਣਾ ਬਣਾਉਂਦੇ ਹੁੰਦੇ ਸੀ। ਕਈ ਵਾਰ ਅਸੀਂ ਜਦੋਂ ਫਿਰ ਬਾਹਰ ਕੰਮ ਕਰਨ ਚੱਲ ਜਾਣਾ, ਕੈਰੀ ਪਿਕ ਜਾਂ ਐਪਲ ਪਿਕ ਕਿਤੇ ਚੱਲ ਜਾਣਾ। ਕਈ ਵਾਰ ਕਿ ਸਾਡਾ ਅਸੀਂ ਖਾਣਾ ਆਪਣਾ ਥੱਲੇ ਰੱਖਿਆ ਹੁੰਦਾ ਸੀਗਾ ਤਾਂ ਕੁੱਤੇ ਚੱਕ ਕੇ ਲੈ ਜਾਂਦੇ ਹੁੰਦੇ ਸੀ। ਫਿਰ ਦੁਬਾਰਾ ਸਾਨੂੰ ਆ ਕੇ ਬਣਾਉਣਾ ਪੈਣਾ। ਕਾਫੀ ਦਿੱਕਤਾਂ ਦਾ ਸਾਹਮਣਾ ਕੀਤਾ। ਫਿਰ ਥਰਮੋਸ ਬੋਤਲ ਸਾਡੇ ਕੋਲ ਕੋਈ ਨਹੀਂ ਸੀ ਹੁੰਦੀ। ਕੀ ਨਹੀਂ ਸੀ? ਥਰਮੋਸਟੈਟ ਹਾਂਜੀ ਸਾਡੇ ਕੋਲ ਕੋਈ ਨਹੀਂ ਸੀ ਹੁੰਦੀ। ਅਤੇ ਸਾਡੇ ਕੋਲ ਜੂਸ ਵਾਲੇ ਡੱਬੇ ਹੁੰਦੇ ਸੀਗੇ। ਅਸੀਂ ਉਹਨਾਂ ਦੇ ਵਿੱਚ ਆਪਣੇ ਦਾਲਾਂ ਸਬਜ਼ੀਆਂ ਪਾ ਕੇ ਲਿਜਾਣੀਆਂ ਅਤੇ ਇੱਕ ਕੱਪੜੇ ਦੇ ਵਿੱਚ ਆਪਣੀਆਂ ਰੋਟੀਆਂ ਲਪੇਟ ਕੇ ਲਿਜਾਣੀਆਂ। ਅਤੇ ਉਹਨਾਂ ਦਿਨਾਂ ਦੇ ਵਿੱਚ ਸਾਨੂੰ ਜਦੋਂ ਐਪਲ ਪਿਕਿੰਗ ਹੁੰਦੀ ਸੀ $5 ਦਿਨ ਦੇ ਦਿੰਦੇ ਹੁੰਦੇ ਸੀ। ਜਦੋਂ ਅਸੀਂ ਪਹਿਲੇ ਦਿਨ ਤੋੜਿਆ ਇੱਕ ਦਿਨ ਤਾਂ ਅਸੀਂ ਬਹੁਤ ਖੁਸ਼ ਹੋਏ ਵੀ 50 ਰੁਪਏ ਇੰਡੀਆ ਦੇ ਬਣ ਗਿਆ। ਉਦੋਂ 10 ਰੁਪਏ ਦਿੰਦੇ, ਉਦੋਂ 50 ਰੁਪਏ ਇੰਡੀਆ ਦੇ ਬਹੁਤ ਹੁੰਦੇ ਸੀ। ਹਾਂਜੀ। ਫਿਰ ਹੌਲੀ ਵੱਧ ਗਏ ਅਤੇ ਅਸੀਂ 7-7, 8-8 ਪਿੰਡਾਂ ਦੇ ਪਹੁੰਚ ਗਏ। ਅਤੇ ਅਸੀਂ ਬਾਹਰ ਕੱਪੜੇ ਵੀ ਅਸੀਂ ਆਪਣੇ ਉਸ ਸਿੰਪਰੇਕਲਾਂ 'ਤੇ ਧੋਂਦੇ ਹੁੰਦੇ ਸੀ। ਕਿੱਥੇ ਹੁੰਦੇ ਸੀ? ਸਿੰਪਰੇਕਲ ਜਿਹੜੇ ਬਾਹਰ ਖੇਤਾਂ 'ਚ ਚੱਲਦੇ ਆ। ਹਾਂਜੀ ਹਾਂਜੀ ਹਾਂਜੀ। ਉੱਥੇ ਹੀ ਤੁਸੀਂ? ਅੱਛਾ। ਉੱਥੇ ਅਸੀਂ ਆਪਣੇ ਕੱਪੜੇ ਧੋਣੇ ਤਾਂ ਉੱਥੇ ਹੀ ਨਹਾਉਣਾ। ਹਾਂ। ਸਾਡੇ ਕੋਲ ਤੱਤਾ ਪਾਣੀ ਨਹੀਂ ਸੀ, ਠੰਡਾ ਹੀ ਹੁੰਦਾ। ਹਾਂਜੀ। ਅਤੇ ਸਰਦੀ ਵਿੱਚ ਵੀ ਠੰਡੇ? ਸਰਦੀ 'ਚ ਵੀ ਗਰਮੀ ਬੜੀ ਮੁਸ਼ਕਿਲ ਹੁੰਦਾ ਹੋਣਾ। ਉੱਥੇ ਜਦੋਂ ਕਈ ਵਾਰ ਸਰਦੀਆਂ 'ਚ ਅਸੀਂ ਨਹਾਉਣਾ ਨਾ, ਫਿਰ ਸਾਡੇ ਬੰਦੇ ਰਹਿੰਦੇ ਹੁੰਦੇ ਰੈਗੂਲਰ ਸਿਟੀ ਦੇ ਉੱਤੇ, ਫਿਰ ਅਸੀਂ ਉਹਨਾਂ ਕੋਲ ਆ ਕੇ ਨਹਾਉਣਾ। ਫਿਰ ਉਹਨਾਂ ਨੇ ਸਾਨੂੰ ਆਪਣੇ ਕੋਲ ਬੁਲਾ ਲਿਆ, ਕਹਿੰਦੇ ਸਾਡੇ ਕੋਲ ਤੁਸੀਂ ਇੱਥੇ ਆ ਜਾਓ। ਅਤੇ ਫਿਰ ਅਸੀਂ ਉਹਨਾਂ ਦੇ ਕੋਲ ਰਹਿੰਦੇ ਹਾਂ ਅਤੇ ਉਹ ਸਟੈਂਪ ਲਾ ਕੇ ਫਿਰ ਇੱਕ ਕੰਮ ਇੱਦਾਂ ਚੱਲੀ ਜਾਂਦਾ। ਹੁਣ ਫਿਰ 24 ਸਾਲ ਮੈਂ ਕੀਤਾ ਆਪਣੇ ਕੰਮ ਵੈਸਟਰਨ ਸਟਾਰ ਟਰੱਕ ਵਾਲਿਆਂ ਦੇ। ਕਿਤੇ? ਵੈਸਟਰਨ ਸਟਾਰ ਟਰੱਕ। ਓਕੇ। ਉਹ ਵੀ ਕਲੋਨਾ ਵਿੱਚ ਟਰੱਕਿੰਗ ਕੰਪਨੀ? ਹਾਂਜੀ। ਉੱਥੇ 3500 ਬੰਦਾ ਕੰਮ ਕਰਦਾ ਸੀ। ਹੁਣ ਉਹ ਟਰੱਕ ਜਿਹੜੀ ਕੰਪਨੀ ਇਹਨਾਂ ਨੇ ਫਿਰ ਇੱਥੋਂ ਉਹ ਬੰਦ ਕਰਤੀ 2000 'ਚ। ਉਹ ਚਲ ਗਏ ਆਪਣੇ ਪੋਰਟਲੈਂਡ। ਓਕੇ।
ਤੇ ਪੋਰਟਲੈਂਡ ਤੋਂ ਫਿਰ ਲੱਗਾ ਮੈਕਸੀਕੋ ਫਿਰ ਨਾ ਉਹ ਟਰੱਕ ਬਣੇ ਨੇ ਉਹ ਵੈਸਟਰਨ ਸਟਾਰ ਦੀ ਕੁਆਲਿਟੀ ਜਿਹੜੀ ਬਹੁਤ ਜ਼ਿਆਦਾ ਵਧੀਆ ਸੀ। ਹਾਂਜੀ, ਹਾਂਜੀ। ਇਹਨਾਂ ਕੋਲ ਟਰੱਕ ਉਹ ਬਣੇ ਨਹੀਂ ਹੈਗੇ। ਓਕੇ, ਮੈਂ ਐਕਚੁਅਲੀ ਥੋੜਾ ਜਿਹਾ ਤੁਹਾਨੂੰ ਥੋੜਾ ਪੁਰਾਣਾ ਵੀ ਪੁੱਛਣਾ ਚਾਹੁੰਦਾ, ਜਦੋਂ ਤੁਸੀਂ ਜਿੱਦਾਂ ਤੁਸੀਂ ਜਦੋਂ ਆਏ ਸੀਗੇ ਨਵੇਂ ਹੈ ਨਾ, ਜਦ ਤੁਹਾਡੇ ਪਹਿਲੇ 5 ਸਾਲ ਸੀਗੇ, ਤੁਸੀਂ ਦੱਸੇ 72 ਵਿੱਚ ਆਏ, 70 ਵਿੱਚ ਤੁਸੀਂ ਪੱਕੇ ਹੋ ਗਏ, 75 ਵਿੱਚ, ਤੇ ਜਿਹੜੇ ਕਹਿ ਲਓ ਜਿੱਦਾਂ ਪਹਿਲੇ 5 ਸਾਲ ਸੀਗੇ ਉਹਦੇ ਵਿੱਚ ਕਮਿਊਨਿਟੀ ਲਾਈਫ ਕਿੱਦਾਂ ਹੁੰਦੀ ਸੀਗੀ ਉਸ ਟਾਈਮ ਤੇ? ਕਮਿਊਨਿਟੀ ਲਈ ਇਦਾਂ ਸੀ, ਉਦੋਂ ਇੱਥੇ ਕਮਿਊਨਿਟੀ ਦਾ ਹੈ ਹੀ ਨਹੀਂ ਸੀ, ਤੇ ਸਾਰੇ ਸਿੰਗਲ ਬੰਦੇ ਸੀ, Single ਦੋ ਸੀਗੇ। ਫੈਮਲੀਆਂ ਸੀ। ਹਾਂਜੀ, ਜੋਗਿੰਦਰ ਸਿੰਘ ਬਸਰਾ ਹਾਂਜੀ, ਤੇ ਅਜੀਤਾ ਜੌਲ, ਹਾਂਜੀ, ਇਹ ਦੋ ਸਿਰਫ ਫੈਮਲੀਆਂ ਸੀ, ਇਹ ਪੁਰਾਣੀਆਂ ਆਈਆਂ ਸੀ। ਹਾਂਜੀ। ਉਸ ਤੋਂ ਬਾਅਦ ਆਪਣੇ ਜਦੋਂ ਫਿਰ ਥੋੜ੍ਹੇ ਬੰਦੇ ਹੁੰਦੇ ਗਏ, ਫਿਰ ਪਰਮਜੀਤ ਪਟਾਰਾ ਜੀ, ਹਾਂਜੀ, ਇਹ ਆਪਣੇ ਇਹ ਪ੍ਰਧਾਨ ਸਾਹਿਬ, ਫਿਰ ਇਹ ਤਾਂ ਆਪਣੇ ਜੋਗਿੰਦਰ ਸਿੰਘ ਬਸਰਾ ਤੇ ਆਪਣੇ ਧਾਮੀ ਜਰਨੈਲ ਸਿੰਘ, ਇਹਨਾਂ ਨੇ ਫਿਰ ਜਿਹੜਾ ਇਹ ਪਹਿਲਾਂ ਉਹ ਗੁਰਦੁਆਰਾ ਆ, ਇਹਨਾਂ ਨੇ ਇਹ ਗੁਰਦੁਆਰਾ ਇਹਨਾਂ ਨੇ ਬਣਾਉਣਾ ਸ਼ੁਰੂ ਕੀਤਾ 82। ਓਕੇ, ਇਹਨਾਂ ਨੇ ਗੁਰਦੁਆਰਾ ਬਣਾਇਆ। ਫਿਰ ਪਰਮਜੀਤ ਸਿੰਘ ਪਟਾਰਾ, ਫਿਰ ਉੱਥੋਂ ਇਹਦੇ ਸਾਰੇ ਨਾਲ ਜੁੜਿਆ ਹੁੰਦਾ ਸਾਰੀ ਕਮਿਊਨਿਟੀ। ਉਸ ਤੋਂ ਬਾਅਦ ਇਹ ਆਪਣੇ ਆਪ ਸਾਰੇ ਫਿਰ ਬੰਦੇ ਬਾਹਰੋਂ ਆਉਂਦੇ ਹਾਂਜੀ, ਹਾਂਜੀ, ਹਾਂਜੀ। ਤੇ ਇਹ ਸਾਰਾ ਕੰਮ ਇੱਦਾਂ ਹੀ ਚੱਲਦਾ ਗਿਆ। ਫਿਰ ਹੁਣ ਵੀ ਆਪਣੇ ਪਰਮਜੀਤ ਸਿੰਘ ਪਟਾਰਾ ਆਪਣੇ ਉਹਨਾਂ ਨੇ ਆਪੇ ਛੱਡਿਆ, ਕਿਸੇ ਨੇ ਉਹਨਾਂ ਨੂੰ ਕਿਹਾ ਨਹੀਂ, ਉਹ ਪ੍ਰਧਾਨ ਸੀਗੇ। ਹਾਂਜੀ, ਹੁਣ ਵੀ ਵਾਈਸ ਪ੍ਰੈਜ਼ੀਡੈਂਟ ਹੈ, ਤੇ ਪਰ ਫਿਰ ਵੀ ਜਿਹੜੀ ਜਨਤਾ ਆ ਉਹਨੂੰ ਚਾਹੁੰਦੀ ਆ ਕਿ ਸਾਡੇ ਕੋਲ ਸਾਡੇ ਪ੍ਰਧਾਨ ਉਹੀ ਆਉਣ। ਹਾਂਜੀ, ਤੇ ਉਸ ਟਾਈਮ ਤੇ ਫਿਰ ਜ਼ਿਆਦਾ ਹੁੰਦੀ ਨਹੀਂ ਸੀ ਕਮਿਊਨਿਟੀ ਲਾਈਫ, ਬਿਕੋਜ਼ ਸਾਰੇ ਨਹੀਂ ਸਿੰਗਲ ਸੀ ਸੀਗੇ ਉਸ ਟਾਈਮ। ਸਾਰੇ ਜਿਹੜੇ ਪਹਿਲੀਆਂ ਇਹ ਦੋ ਫੈਮਲੀਆਂ ਸੀ, ਹਾਂਜੀ, ਹਾਂਜੀ। ਤੇ ਉਸ ਤੋਂ ਪਹਿਲਾਂ ਇੱਕ ਸੁਣਿਆ ਦੇਖਿਆ ਨਹੀਂ ਹੈਗਾ, ਉਹਦਾ ਨਾਮ ਸੀਗਾ ਲੱਖਾ ਸਿੰਘ। ਜਿਹਦੇ ਨਾਂ ਤੇ ਲੱਖਾ ਰੋਡ ਹੈ, ਉਹਦੇ ਨਾਂ ਦੇ ਉੱਤੇ ਰੋਡ ਵਾ। ਹਾਂਜੀ, ਲੱਖਾ ਸਿੰਘ ਦਾ ਉਹਦਾ 500-600 ਏਕੜ ਸੀਗਾ ਉੱਥੇ। ਓਕੇ। ਤੇ ਫਿਰ ਜਿੱਦਾਂ ਉਹ ਪਤਾ ਨਹੀਂ ਉਹ ਗੁਜ਼ਰ ਗਏ, ਫਿਰ ਉਹਦੀ ਜਿਹੜੀ ਫੈਮਿਲੀ ਹੁਣ ਕੈਮਨੂਸ ਬੈਠੀ ਆ, ਓਕੇ, ਫਿਰ ਉਹਨਾਂ ਨੇ ਉਹ ਸਾਰੀ ਪ੍ਰਾਪਰਟੀ ਉਹਦੀ ਵੇਚ ਦਿੱਤੀ। ਓਕੇ, ਇਦਾਂ ਫਿਰ ਚੱਲਦੇ ਗਏ। ਹਾਂਜੀ। ਫਿਰ ਉਦੋਂ ਬਾਅਦ ਫਿਰ ਤੁਸੀਂ ਆਪਣੀ ਬਾਕੀ ਫੈਮਿਲੀ ਨੂੰ ਵੀ ਇੱਥੇ ਮੰਗਵਾਇਆ? ਹਾਂਜੀ, ਮੈਂ ਆਪਣੇ ਜਦੋਂ ਮੈਂ ਇੱਥੇ ਆ ਗਿਆ, ਫਿਰ ਮੈਂ ਆਪਣੇ ਮੁੜ ਕੇ ਮੈਂ ਗਿਆ, ਤਾਂ ਫਿਰ ਮੇਰੇ ਮਾਂ ਪਿਓ ਕਹਿੰਦੇ ਵੀ ਅਸੀਂ ਵੀ ਆਉਣਾ ਚਾਹੁੰਦੇ ਹਾਂ। ਹਾਂਜੀ। ਫਿਰ ਮੈਂ ਉਹਨਾਂ ਨੂੰ ਇੱਥੇ ਮੰਗਾਇਆ 1980 ਦੇ ਵਿੱਚ। 1980 ਦੇ ਵਿੱਚ, ਠੀਕ ਹੈ ਜੀ। 1980 ਵਿੱਚ ਉਹਨਾਂ ਨੂੰ ਉਹ ਮੇਰੇ ਕੋਲ ਹੈ। ਮੈਂ ਉਦੋਂ ਆਪਣੇ ਇੱਥੇ ਹੀ ਰਹਿੰਦਾ ਸੀਗਾ, ਤਾਂ ਫਿਰ ਮੈਂ ਰਿਹਾ ਇੱਥੇ, ਮੈਂ ਇੱਥੋਂ ਗਿਆ ਨਹੀਂ ਹੈਗਾ। ਤੁਸੀਂ ਫਿਰ ਕਲੋਨੀ ਹੀ ਰਹੇ ਹੋ? ਮੈਂ ਉਹਦਾ ਇੱਕ ਕਲੋਨੀ ਹੀ ਆ। ਓਕੇ। ਤੇ ਫਿਰ ਆਪਣੇ ਮੈਂ ਉਹਨਾਂ ਨੂੰ ਉਹ ਮੇਰੇ ਕੋਲ ਥੋੜੀ ਦੇਰ ਆ, ਫਿਰ ਉਹ ਮੇਰੀ ਜ਼ਿਆਦਾ ਸਿਸਟਰ ਕੋਲ ਰਹੇ ਆ। ਮੇਰੀ ਸਿਸਟਰ ਇੱਥੇ ਸੀਗੀ, ਫਿਰ ਉੱਥੋਂ ਇਹ ਆਪਣੇ ਕੈਲੀਫੋਰਨੀਆ ਚਲ ਗਏ, ਫਿਰ ਕੈਲੀਫੋਰਨੀਆ ਮੁੜ ਕੇ ਫਿਰ ਵੈਨਕੂਵਰ ਆ, ਫਿਰ ਉਹ ਉੱਥੇ ਰਹੇ। ਮੇਰੇ ਮਾਂ ਪਿਓ ਉਹਦੇ ਨਾਲ ਹੀ ਰਹੇ। ਹਾਂਜੀ, ਤੇ ਉਹਦਾ ਫਿਰ ਆਪਣੇ ਪਿੱਛੇ ਜਾਈਦਾ ਕਦੇ ਹੁਣ। ਅੱਜ ਤੋਂ 4 ਸਾਲ ਪਹਿਲਾਂ ਮੈਂ ਜਾ ਕੇ ਆਇਆ, ਹੁਣ ਗਾਹਾਂ ਦੇ ਸਾਲ ਕੇ ਜਾਣ ਦੀ ਸਲਾਹ ਹੈ। ਤੇ ਪਿੱਛੇ ਆਪਣੇ ਕੋਲ ਜ਼ਮੀਨ ਹੈਗੀ ਆ, ਘਰ ਹੈਗਾ, ਸਭ ਕੁਛ ਹੈਗਾ। ਓਕੇ, ਵੈਰੀ ਨਾਈਸ। ਹਾਂਜੀ, ਉਹਦਾ ਹੁਣ ਜਿਹੜਾ ਸਾਡੀ ਬਸੋਂ ਆ, ਉਹ ਜਿਹੜਾ ਸਾਡਾ ਪੁਰਾਣਾ ਪਿੰਡ ਹੈ ਉਹ ਗੋਬਿੰਦਪੁਰ ਆ, 6ਵੀਂ ਪਾਤਸ਼ਾਹੀ ਦਾ ਵਸਾਇਆ ਆ। ਹਾਂਜੀ, ਹਾਂਜੀ। ਤੇ ਆਪਣੇ ਇਹ ਬੰਗਿਆਂ ਦੇ ਲੱਗੇ ਆ। ਓਕੇ, ਹਾਂਜੀ, ਹਾਂਜੀ। ਤੇ ਉਹਦਾ ਆਪਣੇ ਅਸੀਂ ਰਹਿੰਦੇ ਅਟਾਰੀ ਆ। ਅਟਾਰੀ, ਹਾਂਜੀ। ਜਦੋਂ ਹੁਣ ਅਸੀਂ ਜ਼ਮੀਨ ਵੰਡੀ ਆ ਤਿੰਨਾਂ ਭਰਾਵਾਂ ਨੇ, ਤਾਂ ਮੈਨੂੰ ਜਿਹੜੀ ਜ਼ਮੀਨ ਸਾਡੇ ਬਜ਼ੁਰਗਾਂ ਵਾਲੀ ਮਿਲੀ ਆ, ਪੁਰਾਣੇ ਪਿੰਡ ਗੋਬਿੰਦਪੁਰ ਵਾਲੀ। ਹਾਂਜੀ, ਹਾਂਜੀ। ਸਹੀ ਗੱਲ। ਮੈਂ ਇੱਕ ਹੋਰ ਚੀਜ਼ ਤੁਹਾਨੂੰ ਜਿੱਦਾਂ ਪੁੱਛਣਾ ਚਾਹੁੰਦਾ, ਅਗੇਨ ਰਿਲੇਟਡ ਟੂ ਕਮਿਊਨਿਟੀ ਲਾਈਫ, ਜਿੱਦਾਂ ਤੁਸੀਂ ਜਦੋਂ ਸਾਰੇ ਸਿੰਗਲ ਹੁੰਦੇ ਸੀਗੇ ਇੱਥੇ, ਹਾਂਜੀ, ਵੀਕਐਂਡ ਤੇ ਕੀ ਕਰਦੇ ਹੁੰਦੇ ਸੀਗੇ ਫਨ ਲਈ? ਵੀਕਐਂਡ ਤੇ ਜਿੱਦਾਂ ਹਾਂ, ਮੰਡੇ ਟੂ ਫਰਾਈਡੇ ਦਾ ਆਈ ਥਿੰਕ ਕੰਮ ਹੁੰਦਾ ਹੋਣਾ, ਬਟ ਜਿੱਦਾਂ ਛੁੱਟੀ ਵਾਲੇ। ਦੈਟਸ ਗੁੱਡ ਕੁਐਸਚਨ। ਇਸ ਉਹ ਜਿਹੜੇ ਬੰਦੇ ਸੀਗੇ, ਮੁੰਡੇ ਸੀਗੇ, ਮੁੰਡੇ ਆਪਣਾ ਫਨ ਕਰਦੇ ਸੀ, ਉਹਦਾ ਖਾਣ ਪੀਣ ਦਾ ਤਾਂ ਇਹੀ ਫਨ ਕਰਦੇ ਸੀ। ਹੋਰ ਉਹਨਾਂ ਦੇ ਉਹ ਕੰਮ ਦੇ ਵਿੱਚ ਕੁਝ ਬੰਦੇ ਸੀ ਜਿਹੜੇ ਕੰਮ ਵਾਲੇ ਸੀ, ਬਾਕੀ ਕਰਿੰਦੇ ਨਹੀਂ ਸੀ। ਸੇਵਾ ਸਿੰਘ ਬੈਂਸ ਇਹ ਕੰਮ ਦਾ ਬਹੁਤ ਕਰਿੰਦਾ ਪਹਿਲਾਂ ਤੋਂ। ਜੇ ਬੰਦਾ ਕੋਈ ਹੋਰ ਨਹੀਂ ਵੀ ਕੰਮ ਤੇ ਸਾਰੇ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ। ਹਾਂਜੀ, ਹਾਂਜੀ। ਤੇ ਇਹ ਆਪਣੇ ਫਿਰ ਇਹ ਜਿਹੜੇ ਕੰਮ ਵਾਲੇ ਸੀ ਉਹ ਕੰਮ ਕਰਦੇ, ਜਿਹੜੇ ਨਹੀਂ ਖਾਣ ਪੀਣ ਸੀ ਉਹ ਖਾਈ ਪੀ ਜਾਂਦੇ ਸੀ। ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਸੀ ਹੁੰਦੀ। ਜਾਂ ਦੱਸਿਆ ਵੀ ਕਿਸੇ ਬੰਦੇ ਕੋਲ ਵੀ ਯਾਰ ਪੈਸੇ ਥੋੜ੍ਹੇ ਆ ਲੈ ਲੈ ਯਾਰ, ਸਾਡੇ ਕੋਲ ਹੈਗੇ, ਕੋਈ ਗੱਲ ਨਹੀਂ, ਅਸੀਂ ਇੱਕ ਦੂਜੇ ਦੀ ਮਦਦ ਲੈਣੇ ਦੇਣੇ ਨਹੀਂ ਹੈਗੇ, ਕਿਤੇ ਖਾ ਪੀ ਲਓ ਯਾਰ, ਕੋਈ ਗੱਲ ਨਹੀਂ। ਉਹ ਕੁਝ ਬੰਦੇ ਇੱਦਾਂ ਦੇ ਸੀ ਕਿ ਕਿਸੇ ਅਨਪਲਾਈਮੈਂਟ ਲੈਂਦੇ ਸੀ ਵੀ ਜਿਹੜੇ ਚਿਕਾਂ ਆਈਆਂ ਸਾਡੀਆਂ ਘਰ, ਅਸੀਂ ਬਾਹਰ ਕੰਮ ਤੇ ਗਏ ਸੀ, ਪਾਰਟ ਟਾਈਮ ਕੰਮ ਕਰਦੇ ਸੀ ਪ੍ਰੂਨਿੰਗ ਦਾ। ਤੇ ਕੁਝ ਬੰਦੇ ਇੱਦਾਂ ਉਹਨਾਂ ਨੇ ਕਹਿਣਾ ਯਾਰ ਪੈਸੇ ਆ ਨਹੀਂ, ਉਹ ਚੈੱਕ ਚੱਕ ਕੇ ਕੈਸ਼ ਕਢਾ ਲੈਣੀ। ਅਸੀਂ ਕਹਿਣਾ ਕੋਈ ਗੱਲ ਨਹੀਂ, ਤੂੰ ਕੈਸ਼ ਕਢਾ ਲੈ ਜਾਂ ਕੋਈ ਗੱਲ ਨਹੀਂ, ਪੈਸੇ ਆਪਾਂ ਫਿਰ ਵੀ ਆਪਾਂ ਇਕੱਠਿਆਂ ਨੇ ਖਾਣੇ, ਤੂੰ ਕਰਾ ਲਈ, ਕੋਈ ਗੱਲ ਨਹੀਂ। ਤੇ ਬਹੁਤ ਜ਼ਿਆਦਾ ਮਿਲ ਜੁਲ ਕੇ ਰਹਿੰਦੇ ਸੀ ਸਾਰੇ, ਬਹੁਤ ਜ਼ਿਆਦਾ ਪਿਆਰ ਸੀ, ਬਹੁਤ ਜ਼ਿਆਦਾ ਪਿਆਰ ਸੀ। ਇੱਕ ਵਾਰ ਅਸੀਂ ਇੱਥੇ ਬੈਠੇ ਸੀਗੇ ਤਾਂ ਅੰਬ ਲਿਆਏ, ਉਦੋਂ ਅੰਬ ਬਹੁਤ ਘੱਟ ਹੁੰਦੇ ਇੱਥੇ ਆਪਣੇ, ਉਸ ਦਰਜਨ ਅੰਬਾਂ ਦੀ ਲਿਆਂਦੀ, ਸਾਰੇ ਅੰਬ ਖਾ ਲਏ, ਇੱਕ ਅੰਬ ਰਹਿ ਗਿਆ, ਉਹਨੂੰ ਕਿਸੇ ਨੇ ਨਹੀਂ ਖਾਧਾ, ਉਹ 2 ਹਫ਼ਤੇ ਪਿਆ ਰਿਹਾ। ਤੇ ਫਿਰ ਕਹਿਣ ਲੱਗਾ ਯਾਰ ਦੇਖੋ ਵੀ ਬੰਦੇ ਇਕੱਠੇ ਕਹਿੰਦੇ
ਸਾਡੇ 10-12 ਬੰਦਿਆਂ ਦੀ ਇੰਨੀ ਕਮਿਊਨਿਟੀ ਇੰਨੇ ਆਪੋ ਵਿੱਚ ਹੀ ਪਿਆਰ ਵਾ, ਇਹ ਕੰਮ ਨੂੰ ਕਿਸੇ ਨੇ ਨਹੀਂ ਛੱਤ ਲਾਇਆ ਹਾਂ। ਕਿਉਂਕਿ ਉਹ ਸਾਰਿਆਂ 'ਚ ਵੰਡ ਨਹੀਂ ਸੀ ਹੋ ਸਕਦਾ ਹਾਂਜੀ ਸਹੀ ਗੱਲ ਤੇ ਉਹ ਜਿਹੜਾ ਉੱਦਾਂ ਹੀ ਪਿਆ ਹਾਂ ਤੇ ਸਾਡਾ ਆਪੋ ਵਿੱਚ ਇੰਨਾ ਪਿਆ, ਸਾਡਾ ਪਰਮਾਤਮਾ ਇਦਾਂ ਹੀ ਪਿਆਰ ਬਣ ਗਿਆ। ਹਾਂ ਨਹੀਂ ਬੜੀ ਚੰਗੀ ਗੱਲ ਹੈ ਜੀ, ਤਾਂ ਬੜਾ ਵਧੀਆ ਲੱਗਿਆ ਸੁਣ ਕੇ। ਅੱਜ ਬਹੁਤ ਜ਼ਿਆਦਾ ਜੀ ਹਾਂਜੀ। ਤਕਲੀਫਾਂ ਵੀ ਆਈਆਂ, ਸਾਹਮਣਾ ਵੀ ਕੀਤਾ। ਹਾਂ ਹਾਂਜੀ ਨਹੀਂ, ਸਹੀ ਗੱਲ ਹੈ। ਤੇ ਮੈਂ ਇੱਕ ਹੋਰ ਚੀਜ਼ ਜਿੱਦਾਂ ਪੁੱਛਣਾ ਚਾਹੁੰਦਾ, ਜਿੱਦਾਂ ਇੱਥੇ ਜਿੱਦਾਂ ਬਾਕੀ ਕਮਿਊਨਿਟੀ ਸੀਗੀਆਂ ਕਲੋਨੇ ਦੇ ਵਿੱਚ ਨਾ, ਜਿੱਦਾਂ ਗੋਰੇ ਸੀਗੇ ਜਾਂ ਹਾਂਜੀ। ਜਿਹੜੇ ਫਰਸਟ ਨੇਸ਼ਨ ਸੀਗੇ, ਉਹਨਾਂ ਦੇ ਨਾਲ ਪੰਜਾਬੀ ਕਮਿਊਨਿਟੀ ਦਾ ਰਿਲੇਸ਼ਨ ਕਿੱਦਾਂ ਦਾ ਰਿਹਾ? ਬਹੁਤ ਹੀ ਜ਼ਿਆਦਾ ਵਧੀਆ ਰਿਹਾ, ਕਿਉਂਕਿ ਜਿਹੜੇ ਇੱਥੇ ਗੋਰੇ ਆ ਨਾ, ਆਮ ਜਿੱਦਾਂ ਤੁਹਾਡੇ ਆਪਣੇ ਸ਼ਰੀਵਾਲ ਹੈ ਜਾਂ ਉਹਦਾ ਹੋਰ ਕਈਆਂ ਤੇ ਇੱਕ ਦੂਜੇ ਨਾਲ ਜੈਲਸ ਕਰਦੇ ਆ ਹਾਂਜੀ, ਆਪਣੇ ਵੱਡੇ ਲੜਦੇ ਸ਼ਹਿਰਾਂ ਆ, ਦੇ ਜਿਹੜੇ ਪਰ ਹੈਗੇ। ਇੱਥੇ ਅੱਜ ਤੱਕ ਆਪਾਂ ਨਹੀਂ ਕਿਸੇ ਨੇ ਗੋਰੇ ਨੇ ਓਏ ਵੀ ਨਹੀਂ ਕਹੀ ਹੈਗੀ ਅੱਜ ਤੱਕ ਕਿਸੇ ਵੀ ਬੰਦੇ ਨੂੰ। ਇੱਥੇ ਦੇ ਜਿਹੜੇ ਗੋਰੇ ਆ ਬਹੁਤ ਜ਼ਿਆਦਾ ਚੰਗੇ ਆ, ਬਹੁਤ ਜ਼ਿਆਦਾ ਇਹਨਾਂ ਦੀ ਕਮਿਊਨਿਟੀ ਬਹੁਤ ਵਧੀਆ ਆ, ਇੱਕ ਦੂਜੇ ਨੂੰ ਪਿਆਰ ਕਰਦੇ ਆ। ਫਿਰ ਹਾਂ। ਜਿਹੜੀਆਂ ਇੱਥੇ ਜਿਹੜੇ ਗੋਰੇ ਆ, ਇਹ ਸਿਰਫ ਇੱਥੇ ਦੇ ਨਹੀਂ, ਇਹ ਜਿੱਦਾਂ ਬਾਹਰ ਇਟਲੀ ਤੋਂ ਆਏ ਹੋ ਆ, ਫਰਾਂਸ ਤੋਂ ਆਏ ਹੋ ਆ, ਆਪਣੇ ਦੂਜੇ ਇੱਧਰੋਂ ਜਰਮਨ ਤੋਂ ਆਏ ਹੋ ਆ, ਇਹ ਸਾਰੀਆਂ ਕਮਿਊਨਿਟੀਆਂ ਆ, ਆਪੋ ਆਪਣੇ ਕਮਿਊਨਿਟੀਆਂ ਵਿੱਚ ਸਾਰੇ ਬਹੁਤ ਖੁਸ਼ ਹੋ। ਖੁਸ਼ ਹਾਂਜੀ ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਹੋਰ ਕੁਝ ਤੁਸੀਂ ਜਿੱਦਾਂ ਦੱਸਣਾ ਚਾਹੁੰਦੇ ਹੋ ਕਿ ਜਿੱਦਾਂ ਕਲੋਨਾ ਦੇ ਵਿੱਚ ਸਾਡੀ ਪੰਜਾਬੀ ਕਮਿਊਨਿਟੀ ਦੀ ਜਿੱਦਾਂ ਪੁਰਾਣੀ ਚੀਜ਼ਾਂ ਜਿਹੜੀਆਂ ਨੇ, ਉਹ ਕਿਹੜੀ ਜਿੱਦਾਂ ਮਹੱਤਵਪੂਰਨ ਸਥਾਨ ਹੈ? ਜਿੱਦਾਂ ਤੁਸੀਂ ਦੱਸਿਆ ਲੱਖਾ ਰੋਡ ਜਿਹੜੀ ਹੈਗੀ ਹਾਂਜੀ, ਹੈ, ਹਾਂਜੀ। ਉਹ ਜਿੱਦਾਂ ਕਹਿ ਲਓ ਇੱਕ ਤਰ੍ਹਾਂ ਦੀ ਜ਼ਰੂਰੀ ਹਿਸਟੋਰਿਕ ਚੀਜ਼ ਹੈਗੀ ਹੈ। ਚਾਹੀਦੀ। ਹਾਂਜੀ ਹਾਂਜੀ, ਹੋਰ ਕੁਝ ਹੈਗਾ ਇੱਥੇ ਸਾਡੀ ਜਿਹੜੀ ਪੁਰਾਣੀ ਹਿਸਟਰੀ ਨੂੰ ਜਿੱਦਾਂ ਕਨੈਕਟ ਕਰਦੀ ਹੋਏ ਆ, ਵੀ ਮਹੱਤਵਪੂਰਨ ਸਥਾਨ ਹੋਏ ਜਿਹਦੇ ਨਾਲ ਬੜੀ ਹਿਸਟਰੀ ਐਸੋਸੀਏਟਡ ਅਸਲ ਹੋਏ? 'ਚ ਨਹੀਂ, ਜਦੋਂ ਇਹਨਾਂ ਨੇ ਆਪਣੇ ਜੋਗਿੰਦਰ ਸਿੰਘ ਦਸਰਾ ਨੇ, ਜਰਨੈਲ ਸਿੰਘ ਧਾਮੀ ਨੇ ਤੇ ਪਰਮਜੀਤ ਨੇ, ਆਪਣੇ ਪਤਾਰੇ ਨੇ, ਹਾਂਜੀ ਇਹਨਾਂ ਨੇ ਕੰਮ ਆਹੀ ਸ਼ੁਰੂ ਕੀਤਾ। ਜਦੋਂ ਬੰਦੇ ਥੋੜ੍ਹਾ ਜਿਹਾ ਫ੍ਰੀ ਹੋ ਗਏ, ਫਿਰ ਇਹਨਾਂ ਨੇ ਆਪਣੀ ਗਰਾਹੀ ਗਰੂਹੀ ਸ਼ੁਰੂ ਕੀਤੀ। ਹਾਂਜੀ, ਹਾਂਜੀ। ਤੇ ਸਾਰੀ ਜਿੱਦਾਂ ਫਿਰ ਜਿਹੜੇ ਬੰਦੇ ਸਿੰਗਲ ਆ 'ਚ ਵਿਆਹ ਹੋ ਗਿਆ ਤੇ ਉਹ ਇੱਥੇ ਹੀ ਟਿਕ ਗਏ। ਤੇ ਇਹਨਾਂ ਨੇ ਜਿੱਦਾਂ ਕਿਸੇ ਦੇ ਕੋਲ ਸਰਿਆ ਉਹਨੇ ਉੱਦਾਂ ਦਾ ਹੈਲਪ ਕਰਕੇ ਤਾਂ ਇਹ ਕੀਤਾ। ਫਿਰ ਜਿੰਦੂ ਸਿੰਘ ਬਦਰਾ ਨੇ ਵੀ ਜਿਹੜਾ ਉਹਦੇ ਕੋਲ ਮਸ਼ੀਨਰੀ ਬਹੁਤ ਸੀ, Okay। ਉਹਦੇ ਕੋਲ ਬਹੁਤ ਸਾਰੀ ਮਸ਼ੀਨਰੀ ਸਟਿਲ ਕੈਂਚਲ ਬਲਦੇ ਕੋਲ ਹੈ। ਹਾਂਜੀ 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 ਤੇ ਉਹਨਾਂ ਕੋਲ ਤੇ ਉਹ ਆਪਣੇ ਆਹ ਬੇਸਮੈਂਟ ਦਾ ਕੰਮ, ਸਾਰੇ ਕੰਮ ਉਹਨਾਂ ਨੇ ਮੂਹਰੇ ਹੋ ਕੇ ਕੀਤਾ। ਓਕੇ ਹਾਂਜੀ, ਤੇ ਜਿੱਦਾਂ ਪੈਸੇ ਇਕੱਠੇ ਹੁੰਦੇ ਗਏ ਉਹਦਾ ਬਣਾਉਂਦਾ ਗਿਆ। ਹਾਂਜੀ। ਤੇ ਜਦੋਂ ਉਹ ਜਿਹੜਾ ਗੁਰਦੁਆਰਾ ਸਾਡੀ ਇੱਥੇ ਕਮਿਊਨਿਟੀ ਵੱਧ ਗਈ, ਜ਼ਿਆਦਾ ਬੰਦੇ ਹੋ ਗਏ, ਫਿਰ ਉਹਨਾਂ ਨੇ ਜਿਹੜਾ ਗੁਰਦੁਆਰਾ ਹੈ ਉਹ ਸੀਨੀਅਰ ਸੈਂਟਰ ਬਣਾਤਾ। ਹਾਂਜੀ, ਹਾਂਜੀ। ਪਤਾਰੇ ਨੇ ਬਣਾਇਆ ਅੱਛਾ, ਬੜੀ ਤੇ ਵਧੀਆ ਗੱਲ। ਬਹੁਤ ਜ਼ਿਆਦਾ ਕੁਰਬਾਨੀ ਕੀਤੀ ਬੰਦੇ ਨੇ, ਉਹਦੀ ਪਿੱਠ ਸੁਣਦੀ ਆ। ਫਿਰ ਉਹਨੇ ਆਹ ਗੁਰਦੁਆਰਾ ਬਣਾਉਣਾ ਸ਼ੁਰੂ ਕੀਤਾ। ਇਸ ਗੁਰਦੁਆਰੇ ਵਿੱਚ ਕੁਝ ਬੰਦੇ ਆਪਣੇ ਨਹੀਂ ਸਹਿਮਤ ਸੀ ਵੀ ਇੱਥੇ ਇਹ ਗੁਰਦੁਆਰਾ ਨਹੀਂ ਬਣਨਾ ਚਾਹੀਦਾ। ਹਾਂਜੀ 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 ਤੇ ਉਹਨਾਂ ਨੇ ਸਿਟੀ ਨੂੰ ਸਾਈਨ ਕਰਕੇ ਵੀ ਦਿੱਤੇ, ਪਰ ਪਰਮਜੀਤ ਕਹਿੰਦਾ ਵੀ ਨਹੀਂ। ਉਹਨਾਂ ਬੰਦਿਆਂ ਨੇ ਮੂੰਹ ਤੇ ਦੀ ਹੱਥ ਫੇਰ ਕੇ ਕਿਹਾ ਵੀ ਅਸੀਂ ਬਣ ਨਹੀਂ ਦੇਣਾ। ਪਰਮਜੀਤ ਕਹਿੰਦਾ ਵੀ ਤੁਸੀਂ ਬਣ ਨਹੀਂ ਦੇਣਾ, ਇਹ ਮਹਾਰਾਜ ਦਾ ਘਰ ਆ, ਇਹਨੂੰ ਕੋਈ ਰੋਕ ਨਹੀਂ ਸਕਦਾ। ਹਾਂ ਤੇ ਫਿਰ ਉਹਨੇ ਇਹ ਬਣਾਇਆ। ਫਿਰ ਉਹੀ ਬੰਦੇ ਇੱਥੇ ਆਉਂਦੇ ਜਾਂਦੇ ਉਹੀ ਬੰਦੇ ਹੁਣ ਇੱਥੇ ਆਉਂਦੇ ਜਾਂਦੇ ਆ ਆਪਣੇ। ਉਹਨਾਂ ਕਹਿੰਦੇ ਵੀ ਨਹੀਂ ਬਣ ਦੇਣਾ। ਫਿਰ ਇਹਨਾਂ ਨੇ ਜਦੋਂ ਬਣ ਗਿਆ, ਸਾਰੇ ਸੈੱਟ ਆ। ਇੱਕ ਗੁਰਦੁਆਰਾ ਫਿਰ ਦੂਜੇ ਸਿੰਘਾਂ ਨੇ ਕਹਿੰਦੇ ਸੀ ਵੀ ਇੱਥੇ ਇਹਨਾਂ ਨਾਲ ਹੋਈ ਗੱਲ ਪਈ ਦੂਜੇ ਵੀ ਅਸੀਂ ਚੇਰਾਂ ਚੱਕਣੀਆਂ। ਇਹ ਫਿਰ ਪਰਮਜੀਤ ਹੋਣੀ ਆਪਣੇ ਸਾਰੇ ਕਹਿਣ ਲੱਗੇ ਵੀ ਚੇਰਾਂ ਇੱਦਾਂ ਨਹੀਂ, ਚੇਰਾਂ ਅੱਧੀਆਂ ਕਰ ਦਿਓ, ਅੱਧੀਆਂ ਚੇਰਾਂ ਕਰਦੇ ਉਹਦੇ ਥੱਪੜ ਕਰ ਦਿਓ। ਜਿਹੜਾ ਥੱਲੇ ਬਹਿ ਕੇ ਖਾਣਾ ਚਾਹੁੰਦਾ ਉਹ ਥੱਲੇ ਬਹਿ ਕੇ ਖਾਈ ਜਾਵੇ, ਬਾਕੀ ਖਾਈ ਜਾਣ। ਉਹ ਕਹਿੰਦੇ ਨਹੀਂ, ਸਭ ਕੁਝ ਬਾਹਰ ਕੱਢਣਾ। ਇਹ ਕਹਿੰਦੇ ਫਿਰ ਨਹੀਂ, ਇਹ ਨਹੀਂ, ਇੱਦਾਂ ਨਹੀਂ ਹੋਊਗਾ। ਤੇ ਜਿਹੜੇ ਬੰਦਿਆਂ ਦੇ ਗੋਡੇ ਨਹੀਂ ਕੰਮ ਕਰਦੇ, ਜਿਹੜੇ ਸਿਆਣੇ ਬੰਦੇ ਆ ਥੱਲੇ ਨਹੀਂ ਬਹਿ ਸਕਦੇ, ਉਹ ਕਿੱਦਾਂ ਬਹਿ ਕੇ ਖਾਣਗੇ? ਸਹੀ ਗੱਲ ਹੈ ਜੀ, ਸਹੀ ਗੱਲ। ਤੇ ਇਹ ਫਿਰ ਸਿਆਣਿਆਂ ਲਈ ਆ, ਸਾਡੇ ਲਈ ਸਿਆਣਿਆਂ ਲਈ ਆ ਵੀ ਸਹੂਲਤ ਹੈ। ਹਾਂ। ਮਹਾਰਾਜ ਦਾ ਘਰ ਹੈ। ਤੇ ਜੇ ਕਹੋ ਤੁਸੀਂ ਚਿਹਰਾ, ਮਹਾਰਾਜ ਤਾਂ ਉੱਤੇ ਆ, ਹਾਂਜੀ। ਅਸੀਂ ਤਾਂ ਉਹਦੇ ਪੈਰਾਂ 'ਚ ਬੈਠੇ ਥੱਲੇ ਆ। ਹਾਂਜੀ ਹਾਂਜੀ ਤੇ ਇਹਦੇ ਵਿੱਚ ਕੋਈ ਮਾੜਾ ਨਹੀਂ। ਉਹ ਕਹਿੰਦੇ ਫਿਰ ਅਸੀਂ ਗੁਰਦੁਆਰਾ ਆਪਣਾ ਬਣਾਉਣਾ। ਇਹ ਕਹਿੰਦੇ ਵੀ ਇਹ ਤੁਹਾਡੀ ਆਪਣੀ ਖੁਸ਼ੀ ਹੈ। ਤੇ ਉਹਨਾਂ ਨੇ ਉੱਧਰ ਦੂਜੇ ਆਪਣੇ ਉੱਧਰ ਡੇਵਿਸਨ ਰੋਡ ਉੱਤੇ ਉਹਨਾਂ ਨੇ ਉੱਥੇ ਗੁਰਦੁਆਰਾ ਬਣਾਏ ਆਪਣਾ। ਤੇ ਉੱਥੇ ਵੀ ਆਪਣੇ ਜਿਹੜੇ ਕੱਟੜ ਸਿੰਘ ਉਹ ਆਪਣੇ ਕੱਟੜ ਸਿੰਘ ਆਉਂਦੇ, ਉਹ ਉੱਥੇ ਜਾਂਦੇ। ਪਰ ਇੱਥੇ ਜਿਹੜੇ ਬੰਦੇ ਆ ਬਹੁਤ ਪਿਆਰ ਹੈ, ਬਹੁਤ ਇੱਕ ਦੂਜੇ ਦਾ ਮਾਣ ਕਰਦੇ ਆ, ਸਤਿਕਾਰ ਇੱਜ਼ਤ ਦੇ ਨਾਲ। ਬਹੁਤ ਵਧੀਆ ਕੰਮ ਚੱਲ ਰਿਹਾ। ਹਾਂਜੀ ਨਹੀਂ, ਬੜੀ ਚੰਗੀ ਗੱਲ ਹੈ ਜੀ, ਬੜਾ ਬਹੁਤ ਵਧੀਆ ਲੱਗਿਆ ਸੁਣ ਕੇ। ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਤੁਸੀਂ ਸ਼ੁਕਰੀਆ ਟਾਈਮ ਕੱਢਿਆ। ਤੁਹਾਡਾ ਕਰਾਂਗੇ ਜਿਹਨਾਂ ਨੇ ਸਾਨੂੰ ਕਿਸੇ ਪਾਸੇ ਕਿਸੇ ਚੀਜ਼ ਦੇ ਵਿੱਚ ਐਡ ਕਰ। ਨਹੀਂ ਨਹੀਂ ਜੀ, ਬਿਲਕੁਲ ਜੀ, ਤੁਸੀਂ ਯੂਰ ਪਾਰਟ ਆਫ ਹਿਸਟਰੀ ਤੇ ਤੁਹਾਡੀ ਸਟੋਰੀ ਵੀ ਰਿਕਾਰਡ ਕਰਨੀ ਬੜੀ ਜ਼ਰੂਰੀ ਹੈਗੀ ਹੈ। ਮੈਂ ਤਾਂ ਆਪਣੇ ਇੱਕ ਦਿਨ ਕੁਛ ਦੇਰ ਦੀ ਗੱਲ ਹੈ, ਹਾਂਜੀ ਹਾਂਜੀ ਇੱਧਰ ਬੈਠੇ ਸੀਗੇ ਤੇ ਮੇਰੀ ਡਾਟਰ ਨਾਲ ਮੈਨੂੰ ਕਹਿੰਦੀ ਵੀ ਡੈਡ, ਮੈਂ ਕਿਹਾ ਹਾਂ। ਕਹਿੰਦੀ ਵੀ ਤੈਨੂੰ ਕੰਨਾਂ ਤੋਂ ਘੱਟ ਸੁਣਨ ਲੱਗ ਪਿਆ। ਹਾਂਜੀ ਕਹਿੰਦੀ ਕੰਨਾਂ ਤੋਂ ਤੈਨੂੰ ਘੱਟ ਸੁਣਨ ਲੱਗ ਪਿਆ। ਹਾਂਜੀ ਮੈਂ ਕਿਹਾ ਪੁੱਤ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਜਾਦੇ ਸਾਰੇ ਕੰਨ ਬਣੇ ਉਹਦੇ ਕੰਮ ਕਰੀ ਜਾਂਦੇ ਹੁਣ ਇਹ ਘੱਟੇ ਹੀ ਸੁਣਨਾ ਸੀਗਾ। ਕਹਿੰਦੀ ਫਿਰ ਚੱਲ ਫਿਰ ਡਾਕਟਰ ਦੇ ਚਲੋ ਹੁਣ ਡਾਕਟਰ ਦੀ ਫੋਨ ਮੈਨੂੰ ਬੁਲਾ ਕੇ ਮੈਨੂੰ ਉੱਥੇ ਡਾਕਟਰ ਦੇ ਭੇਜਿਆ। ਤੇ ਫਿਰ ਮੈਨੂੰ ਡਾਕਟਰ ਕਹਿੰਦਾ ਵੀ ਤੈਨੂੰ ਇਫੈਕਟ ਕਦੋਂ ਹੋਇਆ? ਮੈਂ ਕਿਹਾ ਵੀ ਇਫੈਕਟ ਤਾਂ ਜਦੋਂ, ਮੈਂ ਕਿਹਾ ਹੁਣ ਘਰਦਿਆਂ ਨੇ ਨੋਟ ਕੀਤਾ, ਮੈਂ ਕਿਹਾ ਮੈਂ ਤਾਂ ਇਹ ਗੱਲ ਨੂੰ ਨੋਟ ਹੀ ਨਹੀਂ ਕਰਦਾ ਤੇ ਆਪਾਂ ਦੇਸੀ ਬੰਦੇ ਆ। ਤਾਂ ਕਹਿੰਦਾ ਫਿਰ ਤੂੰ ਖੜਕੇ ਵਾਲੀ ਖੜਕੇ ਫਿਰ ਉੱਥੇ ਫਿਰ ਆਪਣਾ ਦੇਸੀ ਹਿਸਾਬ ਚੱਲਿਆ। ਮੈਨੂੰ ਕਹਿੰਦਾ ਵੀ ਤੂੰ ਹੁਣ ਦੱਸ ਪਈ ਤੂੰ ਖੜਕਾ ਇਹ ਤੇਰੇ ਖੜਕੇ ਨੇ ਲੈ ਕਰਨ? ਮੈਂ ਕਿਹਾ ਹਾਂ। ਤੇ ਕਹਿੰਦਾ ਖੜਕਾ ਤੇ ਤੂੰ ਕਿੱਥੇ ਕਿੱਥੇ ਕੰਮ ਕੀਤਾ? ਤੇ ਮੈਨੂੰ ਤੂੰ 1960 ਤੋਂ ਲੈ ਕੇ ਹਿਸਟਰੀ ਦੇ ਮੈਂ ਉਹਨੂੰ ਦੱਸਿਆ। ਮੈਂ ਕਿਹਾ ਪਹਿਲਾਂ ਮੈਂ ਰਿਹਾ ਆਪਣੇ ਪੰਜਾਬ ਆਪਣੇ ਘਰ ਖੇਤੀਬਾੜੀ ਦਾ ਕਿਸਾਨ ਬੰਦੇ ਅਸੀਂ ਤੇ ਉੱਥੇ ਖੇਤੀਬਾੜੀ ਦਾ ਕੰਮ ਕਰਦੇ, ਉੱਥੇ ਤਾਂ ਖੜਕੇ ਦਾ ਕੋਈ ਕੰਮ ਨਹੀਂ ਸੀਗਾ ਉਹਨਾਂ ਦਿਨਾਂ ਤਾਂ ਸਾਡੇ ਟਰੈਕਟਰ ਵੀ ਹੈ ਨਾ। ਫਿਰ ਮੈਂ ਕਿਹਾ ਵੀ ਮੈਂ ਆ ਗਿਆ ਦਿੱਲੀ। ਫਿਰ ਦਿੱਲੀ ਮੈਂ ਕਿਹਾ ਮੈਂ ਕੰਮ ਕੀਤਾ ਤੇ ਮੈਂ ਕਿਹਾ ਉੱਥੇ ਏਅਰ ਕੰਡੀਸ਼ਨ ਬਣਦੇ ਸੀ, ਉਹ ਛੋਟਾ ਕੰਮ ਸੀ, ਵੱਡਾ ਨਹੀਂ ਸੀ ਹੈਗਾ। ਤੇ ਫਿਰ ਮੈਂ ਉੱਥੇ ਆਪਣੇ ਉਹ ਦਿੱਲੀ ਵਾਲਿਆਂ ਦੇ ਉੱਥੇ ਮੈਂ ਕੰਮ ਕੀਤਾ। ਉਹ ਹੈਗੀ ਆ ਪੌਂਜ ਐਡਸੈਂਸ ਕੰਪਨੀ ਤੇ ਉੱਥੇ ਮੈਂ ਕੰਮ ਸਿੱਖਿਆ। ਆਪਣੇ ਆਰਮੀ ਦੇ ਟਰੱਕ ਬਣਾਉਣੇ ਸਿੱਖੇ, ਏਅਰਫੋਰਸ ਦੀਆਂ ਬੱਸਾਂ ਸਿੱਖੀਆਂ ਤੇ ਆਪਣੇ ਐਂਬੂਲੈਂਸ ਦੇ ਸਭ ਤੋਂ ਪਹਿਲਾਂ ਐਂਬੂਲੈਂਸ ਇੰਦਰਾ ਗਾਂਧੀ ਨੇ ਸਾਡੇ ਕੋਲੋਂ 3 ਐਂਬੂਲੈਂਸਾਂ ਬਣਵਾਈਆਂ ਸੀਆਂ ਬੰਗਲਾਦੇਸ਼ ਲਈ ਜਦੋਂ 1972 ਦੇ ਵਿੱਚ ਲੜਾਈ ਜਿਹੜੀ 70-72 ਚ ਲੜਾਈ ਸਾਡੇ ਕੋਲੋਂ 3 ਐਂਬੂਲੈਂਸਾਂ ਬਣਵਾਈਆਂ ਸੀ ਐਂਬੈਸਡਰ ਕਾਰ ਦੇ ਉੱਤੇ। ਹਾਂਜੀ ਫਿਰ ਆਪਣੇ ਆਪਣੇ ਫਿਰ ਮੈਂ ਦੱਸਿਆ ਵੀ ਇੱਦਾਂ ਮੈਂ ਕਿਹਾ ਵੀ ਉਹ ਕੰਪਨੀਆਂ ਉੱਥੇ ਮੈਂ ਖੜਕਾ ਨਹੀਂ ਸੀ ਹੈਗਾ। ਮੈਨੂੰ ਪਤਾ ਸੀ ਵੀ ਹੁਣ ਇਹਨਾਂ ਨੇ ਮੈਨੂੰ ਨਾ ਇਹਨਾਂ ਨੇ ਕੰਪਨੀ ਨੇ ਪੇ ਨਹੀਂ ਕਰਨਾ। ਫਿਰ ਮੈਂ ਕਹਿੰਦੀ ਫੇਰ ਕੀ ਕੀਤਾ? ਮੈਂ ਕਿਹਾ ਮੈਂ ਇੱਥੇ ਆ ਗਿਆ। ਇੱਥੇ ਆ ਕੇ ਮੈਂ ਕਿਹਾ ਮੈਂ ਕੀਤਾ ਕੰਮ ਆਪਣੇ ਜਿਹੜੇ ਬੈਨੀਫੀਡ ਕੀਤਾ ਵੈਨਗਾਰਡ ਰੇਲਰ ਕੰਪਨੀ। ਉੱਥੇ ਮੈਂ ਆਪਣੇ ਕੰਮ ਕੀਤਾ 6 ਸਾਲ 5-6 ਸਾਲ ਕੰਮ ਕੀਤਾ। ਪਰ ਮੈਂ ਕਿਹਾ ਉੱਥੇ ਇਹ ਕਹਿੰਦੀ ਉੱਥੇ ਤੈਨੂੰ ਕੀ ਕਹਿੰਦਾ ਡਾਕਟਰ ਨੇ ਦੱਸਿਆ ਤੈਨੂੰ ਕੀ ਉੱਥੇ ਮਿਲਦਾ? ਮੈਂ ਕਿਹਾ ਮੈਨੂੰ ਕੰਨਾਂ ਨੂੰ ਏਅਰ ਮਾਸਕ ਵੀ ਮਿਲਿਆ, ਪਲੱਗ ਵੀ ਮਿਲੇ ਸੀਗੇ, ਅੱਖਾਂ ਲਈ ਸੇਫਟੀ ਗਲਾਸ ਵੀ ਸੀਗੇ, ਸੇਫਟੀ ਟੂ ਵੀ ਹਰ ਇੱਕ ਚੀਜ਼ ਸੀ, ਗਲਵ ਵੀ ਹੁੰਦੇ। ਤੇ ਫਿਰ ਮੈਂ ਕਿਹਾ ਮੈਂ ਕੀਤਾ ਹੁਣ ਆਪਣੇ ਇੱਥੇ 22-24 ਸਾਲ ਮੈਂ ਕਿਹਾ ਇੱਥੇ ਮੈਂ ਵੈਸਟਰਨ ਸਟਾਰ ਤੇ ਕੀਤਾ। ਮੈਂ ਕਿਹਾ ਇੱਥੇ ਵੀ ਸੇਮ ਥਿੰਗ ਸੀ, ਇੱਥੇ ਵੀ ਕੋਈ ਹੈ ਨਹੀਂ ਸੀ ਪ੍ਰੋਬਲਮ ਮੈਨੂੰ। ਤੇ ਪਰ ਫਿਰ ਉਹਨਾਂ ਨੇ ਇਹ ਜਿਹੜੇ ਮੇਰੇ ਕੰਨਾਂ ਦਾ ਇਫੈਕਟ ਸੀਗਾ ਇਹ ਫਿਰ ਉਹਨਾਂ ਨੇ ਆਪਣੇ ਕੰਪਨਸੇਸ਼ਨ ਤੇ ਪਾ ਦਿੱਤਾ। ਇਹ ਹੁਣ ਉਹਨੇ ਮੇਰੀ ਮਸ਼ੀਨਾਂ ਲੱਗੀਆਂ ਲਾਈਫ ਟਾਈਮ ਗਾਰੰਟੀ ਆ। ਮੈਨੂੰ 6 ਮਹੀਨਾ ਬਾਅਦ ਬੁਲਾਉਂਦੇ, ਚੈੱਕ ਕਰਦੇ, ਜੇ ਨਹੀਂ ਮਸ਼ੀਨਾਂ ਮੈਨੂੰ ਫਿੱਟ ਪੈਣੀਆਂ ਮੈਨੂੰ ਹੋਰ ਦਿੰਦੇ ਆ ਤੇ ਇਹ ਲੈ ਲੈਂਦੇ ਆ। ਤੇ ਜਿੱਦਾਂ ਮੈਨੂੰ ਕੋਈ ਵੀ ਬੈਟਰੀਆਂ ਆ ਜਾਂ ਕੋਈ ਵੀ ਚੀਜ਼ ਆ ਉਹ ਪੂਰੀ 100% ਪੇ ਕਰ ਰਹੇ। ਬੜੀ ਵਧੀਆ ਗੱਲ ਹੈ ਜੀ ਇਹ ਜਿਹੜਾ ਮੁਲਕ ਆ ਟੂ ਨਾਈਸ ਹੈ। ਸਾਨੂੰ ਇਸ ਮੁਲਕ ਨੂੰ ਸਾਨੂੰ ਇਸੇ ਸ਼ਕਲ ਦੇ ਵਿੱਚ ਰੱਖਣਾ ਚਾਹੀਦਾ। ਮੁਲਕ ਦੀ ਹੈਲਪ ਕਰਨੀ ਚਾਹੀਦੀ। ਜਿੱਥੇ ਜਿਹਦਾ ਅਸੀਂ ਹੁਣ ਇਹਦਾ ਖਾਂਦੇ ਆ ਸਾਨੂੰ ਇਹਦਾ ਖਾ ਕੇ ਖਰਾਬ ਨਹੀਂ ਕਰਨਾ ਚਾਹੀਦਾ। ਸਹੀ ਗੱਲ ਹੈ। ਇਸੇ ਮੁਲਕ ਦੇ ਖਾ ਇਹਦੇ ਸਿਰ ਤੇ ਅਸੀਂ ਬੈਠੇ ਹਾਂ। ਸਾਡੇ ਕਿਤੇ ਪਿੱਛੇ ਭੈਣਾਂ ਭਾਈ ਰਿਸ਼ਤੇਦਾਰ ਕਿੰਨੇ ਸੁਖੀ ਆ। ਕਿਸੇ ਨੂੰ ਮਦਦ ਦੀ ਜ਼ਰੂਰਤ ਆ ਜ਼ਰੂਰ ਮਦਦ ਕਰੀ ਦੀ ਆ। ਜਿੰਨੀ ਵੀ ਹੋ ਸਕੇ ਉਹ ਤੋਂ ਵੱਧ ਮਦਦ ਕਰਨ ਦੀ ਕੋਸ਼ਿਸ਼ ਕਰੀਏ। ਸਹੀ ਗੱਲ ਹੈ। ਠੀਕ ਹੈ ਜੀ, ਥੈਂਕ ਯੂ ਜੀ। ਨੋ ਪ੍ਰੋਬਲਮ।